लोटस टीवी देख रहे सारे दर्शकों नमो बुद्धा जय भीम। प्यारे दर्शकों, संडे का प्रोग्राम लोटस टीवी दे लैके आ एक बार फिर आप जी के सम्मुख होए हैं। लोटस टीवी जो कि बुद्धिस्ट इंटरनेशनल मीडिया वालों चलाया जा रहा है, जिहड़ा कि डॉक्टर अंबेडकर मेमोरियल कमेटी ऑफ ग्रेट ब्रिटेन का मीडिया विंग है। लोटस टीवी चैनल जो सारे यूरोप ते होर कई कंट्रीज़ दे विच स्काई चैनल 799 दे डीएम ग्लोबल दे माध्यम तो दिखाया जा रहा है। तो आज दे स्पेशल प्रोग्राम दे विच आप सारे का स्वागत है। सारे नु गुड मॉर्निंग, नमो बुद्धा जय भीम। प्यारे दर्शकों, प्रोग्राम अज दा बहुत ही खास स्पेशल प्रोग्राम हैगा। प्रोग्राम दी स्टार्टिंग शुरुआत करन तो पहला एक दो अनाउंसमेंट्स असी करनियां चाहांगे। जिस तरह के सारे नु पता है कि डॉक्टर अंबेडकर मेमोरियल कमेटी वालों जे लोटस टीवी दी पहली एनीवर्सरी, फर्स्ट एनीवर्सरी जिहड़ी कि 20 मार्च नू आ रही है, उस दे खुशी दे विच और लोटस टीवी दी फंड रेजिंग वास्ते एक चैरिटी शो रख्या हैगा, प्रोग्राम रख्या है, जिहड़ा कि 1 अप्रैल 2017 नू दिन सैचरडे दे शाम दे 7 बजे उहदा टाइम हैगा, जिसका वेन्यू दा रॉयल बैंकुटिंग स्यूट पोंटनी स्ट्रीट वुलहैम्पटन WV24HX उसका पोस्ट कोड है। तो रॉयल बैंकुटिंग स्यूट वुलहैम्पटन दे विच जिहड़ा हैगा, उत्थे शाम नू 7 बजे एक रंगारंग प्रोग्राम हो रहा है, जिस दे विच सुरेंद्र लाडी जी, अ सिंगर और सोनी अटवाल एंड कवाल एंड कंपनी और जीवन मैमी इंडिया तो स्पेशली आ रहे हैं मैमी साहब। तो बहुत बार बार आप सारे नू बेनती है कि इस प्रोग्राम दे विच शामिल होके लोटस टीवी दी चैरिटी दे प्रोग्राम दी फंड रेजिंग वास्ते रखा है। जो टिकट का प्राइस हैगा £20 हैगा, उस दे विच 3 कोर्स मील प्रोवाइड किया जाएगा, जिहड़ा कि नाइट इन वालों प्रोवाइड किया जा रहा हैगा। तो बच्चे 10 साल की उम्र तो घट के बच्चे की एंट्री जी फ्री हैगी है। तो एक बार फिर सारे रिक्वेस्ट हैगा कि कोई होर प्रोग्राम 1 अप्रैल का नहीं बनाना, सारे ने शाम को 7 बजे लोटस टीवी का जो चैरिटी शो रखे है डिनर डांस पार्टी वो शामिल होने की सारे बेनती करते हैं। दूसरी जो साडा एक खुशी की बधाइयां देना चाहते हैं कि साढ़े मैंबर शादी लाल सलन जी का अज बर्थडे हैगा, वो 65 साल के 65 ईयर के होए आ। शादी लाल सलन जी, आप जी नू जन्मदिन दी बहुत बहुत मुबारक होवे। अज तुहाडा पेंशन भी शुरू हो गई हैगी है, सीनियर सिटीजन बन गए हैगे हैं। तो आप सारे नू बहुत बहुत शादी सलन जी, मिसिज सत्या सलन जी, सारे बच्चों नू बहुत बहुत बधाइया अज दे उन्हां दे बर्थडे दियां। और जिस तरह मैं अनाउंसमेंट की है कि साडा लोटस टीवी का जो चैरिटी शो हो रहा, उसकी शुरुआत भी जो डोनेशन की शुरुआत है, जो हेल्प की शुरुआत है, शादी सलन जी ने कर दी हैगी है। अज अपने जन्मदिन की खुशी दे विच शादी सलन जी, सत्या सलन जी £500 लोटस टीवी नू दान दे रहे हैं। असी सलन जी का बहुत बहुत धन्यवाद करते हैं, उन्हां दियां मुबारकबाद दिने हैगे उन्हां दे अज दे जन्मदिन ते। सो एक दो साड़ियाँ इनफॉर्मेशन सी, न्यूज़ सीगियां। प्यारे दर्शकों, जिस तरह मैं दस्या अज दा बहुत ही खास प्रोग्राम असी आप जी समुख कर रहे हैं। इंग्लैंड दे विच काफ़ी अपन कई तरह दी प्रॉब्लम आ रही हैगी, एक डिस्क्रिमिनेशन दी प्रॉब्लम भी आ रही है, जिस दे वास्ते असी कास्ट बेस्ड डिस्क्रिमिनेशन स्पैशली जो इंडिया दे विच जो उहदियां जड़ां जिहड़ियां, उहदा वायरस जिहड़ा हैगा वो इंग्लैंड विच भी आ चुका है और फॉरन कंट्री दे विच भी आ रहा है, जितों जितों इंडियनज़ आए हैगे आ। तो उस नू किस तरह टैकल किया जाए, उस दे वास्ते स्ट्रगल अपना काफ़ी सालों तो कर रहे हैगे आ, जिस दा नाँ कि अज दा जो थीम है, जो अज दा सबजैक्ट ऑफ मैटर हैगा, जो विषय चर्चा दा विषय हैगा, वो इक्वैलिटी एक्ट 2010 हैगा। उस दे चानना पाउण लई, उस दा एनालिसिस करन लई, उस दे बाद च उहदी लेटेस्ट पोजीशन की हैगी है, तां उस दे वास्ते साडे बहुत ही स्पैशल गैसट अज दे प्रोग्राम ते आए हैगे आ। मैं स्वागत करदा हां, वैलकम करदा बहुत ही साडे अकैडमिक बहुत ही पढ़े लिखे डॉक्टर मीना ढांडा, जिहड़े कि यूनीवर्सिटी वुलहैम्पटन दे मेरे एसोसिएट प्रोफेसर हैगे ने। डॉक्टर ढांडा जी, आप जी का लोटस टीवी ते बहुत बहुत स्वागत है जी, आप साडे दर्शकों नू की कहना चाहोगे? थैंक यू सो मच, बहुत बहुत धन्यवाद बिरदी जी। आई एम डिलाइटेड टू बी हियर टुडे। मैं थोड़ा बहुत विच विच जे इंग्लिश च बोलां तां आई होप नोबडी वुड माइंड। मैं वैसे कोशिश तां ही करांगी कि पंजाबी च गल करां। तो मैं अज लोटस टीवी ते मेरा पहला मौका मिलिया, आई होप के फिर भी मिलेगा कि मैं आके तुहाडे नाल गलबात करांगी। अज खास जो गल असी करनी हैगी है वो इक्वालिटी एक्ट 2010 ते करनी है, और कास्ट दा कास्ट दे बेसिस ते जिहड़ी डिस्क्रिमिनेशन हैगी है वो इक्वालिटी एक्ट विच
किस तरह कवर हो सकती है इस बारे गलबात करनी है। थैंक यू टांडा जी। मैं प्यारे दर्शकों टांडा जी का डॉक्टर टांडा जी का थोड़ा जहा प्रोफाइल देना चाहता हाँ। डॉक्टर मीना टांडा इज द कोर्स लीडर फिलोसफी रीडर इन फिलोसफी एंड कल्चरल पॉलिटिक्स यूनीवर्सिटी ऑफ वुलहैम्पटन। उस एसोसिएट प्रोफेसर है ने रीडर ने उन्होंने जो एक्सपर्ट एरिया जो है एम्पीरिकली इनफॉर्म्ड सोशल मॉरल एंड पोलिटिकली पोलिटिकल फिलोसफी। डॉक्टर मीना टांडा is internationally recognized as a leading academic in the development of diaspora Dalit studies. In 2013-14 as a principal investigator of UK Equality and Human Rights Commission project CAST in Britain, Dr. Meena led a consortium of academic experts from five leading universities producing two substantial reports internationally noted and widely discussed on the proposed inclusion of a provision in Equality Act 2010 to protect British citizens against caste discrimination. Dr. Meena Tanda is regularly invited to deliver keynotes, guest lectures, and seminars in UK and abroad. In 2014-16, Dr. Meena was the chair of Black and Minority Ethnic Staff Network of the University of Wolverhampton. From 2016, she is a senior fellow of the Higher Education Academy, UK. Dr. Meena Tanda is a first class, first master degree in philosophy from Punjab University and a doctorate from Oxford University. So in the negotiation of personal identity, so a chota ja profile si Dr. Meena Tanda ji da, jede ke associate professor ne, hun apna jo ajj da visha hega, apna shuru karde hega. Ek vari fer Dr. Meena Tanda ji da aap da bahut bahut swagat karde hega Lotus TV te. So pyare darshko, jis tarah ke caste discrimination te jo equality act hega, Meena ji sade darshkan nu eh main request karunga bhi thodi ji brief history dassoge इक्वैलिटी एक्ट है की है इहदे विच कि ऐसी क्लोज जी है क्योंकि इक्वैलिटी एक्ट तो पहला भी सी ए होर काफ़ी आइटम सगिया तो एक्चुअली यदि हिस्ट्री की है तुम UNO लैवल तक ये बारे बड़ी स्ट्रगल की हैगी है यूनीवर्सिटी ग्रुप को लीड किया थोड़ी हिस्ट्री साढ़े दसो भी इक्वैलिटी एक्ट है की है जी जी पहली गल तो यह है कि यह समझने की लड़ है कि कास्ट के बेसिस से डिस्क्रिमीनेशन बड़े सारे दुनिया के देश है जिन्हों की लॉज विच इनकलूडड हैगी है कि कास्ट डिस्क्रिमीनेशन नहीं होनी चाहिए। उन्होंफकोर्स इंडिया तो है ही है, इंडिया भी है, जापान भी है, नेपाल भी है, बर्किनो फासो है और मोरिशियस भी है और बांग्लादेश भी है। हाँ ये कास्ट के प्रोहिबिटेड है कि कास्ट के बेसिस से तुम डिस्क्रिमीनेशन नहीं कर सकते। हाँ इन्हों के लीगल ऑर्डर है इन्होंने स्टेट्स विच इन्हों विच ये लिखा गया है। सो ये बहुत जरूरी है देखना कि असी कल्ले नहीं है, ना ही इंडिया कल्ला है। इंडिया, पाकिस्तान, बांग्लादेश, श्रीलंका, नेपाल, बर्किनो फासो, मोरिशियस इन्ह सारे देशों में कास्ट के बेसिस से डिस्क्रिमीनेशन अलाउड नहीं हैगी। इंडिया तो खैर क्रिमिनल लॉ भी है जिदा हेट क्राइम्स नहीं कर सकते। इंडिया विच सिविल लेजिस्लेशन अनटचेबिलिटी ऑफेंस एक्ट है जी। हाँ जिस तरह बल्कि अपना इक्वालिटी एक्ट सिविल डिस्क्रिमीनेशन सिविल लॉ उस तरह इंडिया विच बल्कि सिविल लॉ नहीं है। सो एक तो पहली गल है। दूसरा ये कि यूनाइटेड नेशन के लैवल से अबाउट वीक साल तो ये गल डिस्कस हो रही है के UN द ह्यूमन राइट सिस्टम विच भी कास्ट डिस्क्रिमिनेशन नू रेकग्नाइज करना चाहिए। और एक UN दी कमेटी हैगी कमेटी फॉर द एलिमिनेशन ऑफ रेशियल डिस्क्रिमिनेशन सर्ड वो कई साल तो पूछे रहे हैं दूसरे काफ़ी देशों इनकलूडिंग UK नू 2002 तो इनकुआयर कर रहे हैं कि भी तुसी की वॉट आर यू डूइंग अबाउट दिस कास्ट डिस्क्रिमिनेशन के खिलाफ तुसी की कर रहे हैं। और यूनाइटेड किंगडम का रिस्पोंस ये नहीं होंदा कि भी और डेफिनेशन की होनी चाहिए नहीं वो उनका पहला रिस्पांस ये हैगा कि ये प्रॉब्लम है नहीं है कास्ट डिस्क्रिमिनेशन। हाँ कास्ट डिस्क्रिमिनेशन नहीं रिक्वायर करती लेजिस्लेशन। लेकिन होया है कि 2005 विच जिहड़ी लेबर गवर्नमेंट सी उस समय उन्होंने जदों ये सोचा कि असी एक सिंगल इक्वालिटी एक्ट बनाना है उस तो पहले अलग अलग बेसिस ते डिस्क्रिमिनेशन जिहड़ी है ओ डिसअलाउड सीगी। जो उन्होंने सोचा कि एक सिंगल इक्वालिटी एक्ट बनाना है उस समय अपने UK विच बहुत सारिया दलित ऑर्गनाइजेशन ने कैंपेन करनी शुरू की कि कास्ट दे बेसिस ते भी डिस्क्रिमिनेशन ऐड होनी चाहिए इक्वालिटी एक्ट जी जी। तो 2010 विच
ਜੋ ਨੋ ਪ੍ਰੋਟੈਕਟਿਡ ਹੁਣ ਬਾਏ ਨਾਓ ਨੋ ਪ੍ਰੋਟੈਕਟਿਡ ਕੈਰੇਕਟਰਿਸਟਿਕਸ ਹੈਗੇ ਆ, ਯਾਨੀ ਉਹਨਾਂ ਦਾ ਮਤਲਬ ਇਹ ਹੈ ਕਿ ਉਹਨਾਂ ਨੋ ਬੇਸਿਸ ਤੇ ਤੁਸੀਂ ਡਿਸਕ੍ਰਿਮੀਨੇਸ਼ਨ ਨਹੀਂ ਕਰ ਨਹੀਂ ਸਕਦੇ। ਕਰ ਉਹ ਸਕਦੇ ਜੀ। ਦਸ਼ਕਾਂ ਵਾਸਤੇ ਮੈਂ ਦੱਸ ਦੇਣੀ ਹੈ ਕਿ ਉਹ ਕਿਹੜੇ ਨੋ ਐਕਚੁਅਲੀ ਹੈਗੇ ਆ। ਜੀ ਇੱਕ ਤਾਂ ਹੈਗਾ ਏਜ, ਏਜ ਦੇ ਬੇਸਿਸ ਤੇ ਤੁਸੀਂ ਡਿਸਕ੍ਰਿਮੀਨੇਸ਼ਨ ਨਹੀਂ ਕਰ ਸਕਦੇ। ਫਿਰ ਹੈਗਾ ਡਿਸੇਬਿਲਿਟੀ, ਫਿਰ ਹੈਗਾ ਜੈਂਡਰ ਰੀਅਸਾਈਨਮੈਂਟ, ਜੇ ਕੋਈ ਪੈਦਾ ਹੋਇਆ ਆਦਮੀ ਪਰ ਬਣਿਆ ਔਰਤ, ਔਰਤ ਪੈਦਾ ਹੋਈ ਔਰਤ ਬਣਿਆ ਆਦਮੀ, ਉਹਨੂੰ ਜੈਂਡਰ ਰੀਅਸਾਈਨਮੈਂਟ ਕਹਿੰਦੇ। ਜੈਂਡਰ ਰੀਅਸਾਈਨਮੈਂਟ ਦੇ ਬੇਸਿਸ ਤੇ ਤੁਸੀਂ ਡਿਸਕ੍ਰਿਮੀਨੇਸ਼ਨ ਨਹੀਂ ਕਰ ਸਕਦੇ। ਇਸੇ ਤਰ੍ਹਾਂ ਮੈਰਿਜ ਜਾਂ ਸਿਵਲ ਪਾਰਟਨਰਸ਼ਿਪ, ਪ੍ਰੈਗਨੈਂਸੀ ਔਰ ਮਟਰਨਿਟੀ ਤੇ ਵੀ ਬੇਸਿਸ ਤੇ ਤੁਸੀਂ ਨਹੀਂ ਕਰ ਸਕਦੇ ਡਿਸਕ੍ਰਿਮੀਨੇਸ਼ਨ। ਰੇਸ ਔਰ ਰਿਲੀਜਨ ਐਂਡ ਬਿਲੀਫ, ਸੈਕਸ ਐਂਡ ਸੈਕਸ਼ੁਅਲ ਓਰੀਐਂਟੇਸ਼ਨ। ਸੋ ਕੋਈ ਆਦਮੀ ਆਈ ਔਰਤ ਹੈ, ਸੈਕਸ਼ੁਅਲ ਓਰੀਐਂਟੇਸ਼ਨ ਹੈ, ਕੋਈ ਹੈਟਰੋਸੈਕਸ਼ੁਅਲ ਹੈ ਜਾਂ ਹੋਮੋਸੈਕਸ਼ੁਅਲ ਹੈ, ਉਸ ਬੇਸਿਸ ਤੇ ਤੁਸੀਂ ਡਿਸਕ੍ਰਿਮੀਨੇਸ਼ਨ ਨਹੀਂ ਕਰ ਸਕਦੇ। ਅੱਜ ਦੀ ਘੜੀ ਹਾਲੇ ਤੱਕ ਕਾਸਟ ਇਜ਼ ਨੋਟ ਅ ਪਾਰਟ ਆਫ ਇਕੁਆਲਿਟੀ ਐਕਟ। ਇਹਦੀ ਕੰਪਲੀਕੇਟਡ ਹਿਸਟਰੀ ਹੈਗੀ ਹੈ ਕਿ ਕਿ ਹਾਲੇ ਤੱਕ ਕਿਉਂ ਨਹੀਂ ਹੈ। ਸੋ ਜਦੋਂ 2005 ਵਿੱਚ ਜਦੋਂ ਇਹ ਕੈਂਪੇਨ ਹੋਈ ਕਿ ਕਾਸਟ ਨੂੰ ਐਡ ਹੋਣਾ ਚਾਹੀਦਾ ਇਨ ਦੀ ਇਕੁਆਲਿਟੀ ਐਕਟ, ਓਪੋਜੀਸ਼ਨ ਵੀ ਉਸੇ ਤਰ੍ਹਾਂ ਵੱਧਦੀ ਗਈ। ਤਾਂ ਦੋਨੋਂ ਪਾਸੇ, ਇੱਕ ਪਾਸੇ ਦਲਿਤ ਔਰਗਨਾਈਜੇਸ਼ਨਸ ਕਹਿ ਰਹੀਆਂ ਸੀ ਕਿ ਕਾਸਟ ਐਡ ਹੋਣੀ ਚਾਹੀਦੀ ਹੈ, ਦੂਜੇ ਪਾਸੇ ਕਈ ਔਰਗਨਾਈਜੇਸ਼ਨਸ ਕਹਿ ਰਹੀਆਂ ਸੀਗੀਆਂ ਕਿ ਨਹੀਂ ਇਹ ਡਿਵਿਸਿਵ ਹੋਏਗਾ, ਸਾਡੀ ਕਮਿਊਨਿਟੀਜ਼ ਵਿੱਚ ਬੰਡ ਹੋ ਜਾਏਗੀ ਔਰ ਇਸ ਕਰਕੇ ਔਰ ਕਾਸਟ ਡਿਸਕ੍ਰਿਮੀਨੇਸ਼ਨ ਦੀ ਪ੍ਰੋਬਲਮ ਤਾਂ ਹੈ ਹੀ ਨਹੀਂ ਹੈ, ਇਹ ਵੀ ਕਈ ਲੋਕ ਕਹਿਣਾ ਸ਼ੁਰੂ ਹੋ ਗਏ ਸੀਗੇ। ਸੋ 2010 ਵਿੱਚ ਜੋ ਐਡ ਹੋਇਆ ਉਹ ਇਹ ਸੀਗਾ, ਸੈਕਸ਼ਨ 9.5 ਵਿੱਚ ਇਹ ਐਡ ਹੋਇਆ ਕਿ ਮਿਨਿਸਟਰਸ ਹੈਗੇ ਆ ਜਿਹੜੇ ਉਹ ਕਾਸਟ ਐਡ ਕਰ ਸਕਦੇ ਹੈ, ਉਹਨਾਂ ਕੋਲ ਪਾਵਰ ਹੈਗੀ ਹੈ, ਪਾਵਰ ਇਹਨੂੰ ਕਹਿੰਦੇ, ਇਹਨਾਂ ਕੋਲ ਪਾਵਰ ਹੈਗੇ ਕਿ ਕਾਸਟ ਐਡ ਕਰ ਸਕਦੇ ਆ। ਫਿਰ ਇਹਦਾ ਨੈਕਸਟ ਸਟੈਪ ਸਟੋਰੀ ਦਾ ਇਹ ਹੈ ਕਿ 2013 ਵਿੱਚ ਜਦੋਂ ਇੰਟਰਪ੍ਰਾਈਜ਼ ਔਰ ਰੈਗੂਲੇਟਰੀ ਰਿਫੋਰਮ 'ਤੇ ਡਿਸਕਸ਼ਨ ਹੋਈ, ਔਰ ਕੁਛ ਦਰਸ਼ਕਾਂ ਨੂੰ ਯਾਦ ਹੋਣਾ ਕਿ ਉਸ ਸਮੇਂ ਕਈ ਕੈਂਪੇਨ ਵੀ ਹੋਈ ਸੀ, ਲੋਕ ਲੰਡਨ ਤੱਕ ਗਏ ਸੀ, ਵੱਡੀਆਂ ਵੱਡੀਆਂ ਡੈਮੋਨਸਟ੍ਰੇਸ਼ਨ ਹੋਈਆਂ ਸੀ। ਹਾਂ, ਤਾਂ ਉਸ ਵਕਤ ਜਿਹੜਾ ਇੰਟਰਪ੍ਰਾਈਜ਼ ਰੈਗੂਲੇਟਰੀ ਰਿਫੋਰਮ ਐਕਟ ਜਦੋਂ ਡਿਸਕਸ ਹੋ ਰਿਹਾ ਸੀ, ਉਸ ਵਕਤ ਹਾਊਸ ਆਫ ਲਾਰਡਸ ਵਿੱਚ ਇਹ ਪਾਸ ਹੋਇਆ ਕਿ ਹੁਣ ਕਾਸਟ ਨੂੰ ਇਕੁਆਲਿਟੀ ਐਕਟ ਸੈਕਸ਼ਨ 5 ਵਿੱਚ ਐਡ ਕਰੋ, ਅਤੇ ਕਿ ਕਾਸਟ ਦੇ ਬੇਸਿਸ 'ਤੇ ਵੀ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ। ਲਾਰਡਸ ਵਿੱਚ ਪਾਸ ਹੋ ਗਿਆ, ਹਾਊਸ ਆਫ ਕਾਮਨਸ 'ਚ ਨਹੀਂ ਹੋਇਆ, ਬੈਕ ਐਂਡ ਫੋਰਥ, ਪਰ ਫਾਈਨਲੀ ਹਾਊਸ ਆਫ ਕਾਮਨਸ ਵਿੱਚ ਇਹ ਗੱਲ ਉਹਨਾਂ ਨੇ ਮੰਨ ਲਈ ਕਿ ਕਾਸਟ ਹੈ, ਇਹ ਮਿਨਿਸਟਰਸ ਦੀ ਹੁਣ ਡਿਊਟੀ ਹੈ ਕਿ ਕਾਸਟ ਐਜ਼ ਐਨ ਐਸਪੈਕਟ ਆਫ ਰੇਸ ਐਡ ਹੋਣੀ ਚਾਹੀਦੀ ਹੈ। ਤਾਂ ਪਹਿਲੇ ਇਸ ਤੋਂ ਸੀਗਾ ਕਿ ਉਹ ਕਰ ਸਕਦੇ, ਹੁਣ ਉਹਨਾਂ ਦੀ ਡਿਊਟੀ ਬਣ ਗਈ ਕਿ ਉਹਨਾਂ ਨੂੰ ਕਰਨਾ ਚਾਹੀਦਾ, ਕਰਨਾ ਚਾਹੀਦਾ, ਕਾਸਟ ਇਜ਼ ਐਨ ਐਸਪੈਕਟ ਆਫ ਰੇਸ ਕਰਨਾ ਚਾਹੀਦਾ, ਤਾਂ ਕਿ ਕਾਸਟ ਦੇ ਬੇਸਿਸ 'ਤੇ ਡਿਸਕ੍ਰਿਮੀਨੇਸ਼ਨ ਨਾ ਹੋਵੇ। ਤਾਂ ਉਹ ਕਰਨ ਵਾਸਤੇ ਇੱਕ ਨੈਕਸਟ ਸਟੈਪ ਸਰਕਾਰ ਨੇ ਲੈਣਾ ਸੀਗਾ, ਉਹਨਾਂ ਨੇ ਟਾਈਮ ਟੇਬਲ ਪੋਸਟ ਕੀਤਾ ਕਿ ਉਹ ਕਰਨਗੇ। ਨੈਕਸਟ ਸਟੈਪ ਇਹ ਸੀਗਾ ਕਿ ਉਹਨਾਂ ਨੇ ਇੱਕ ਸੈਕੰਡਰੀ ਲੈਜਿਸਲੇਸ਼ਨ ਲਿਖਣੀ ਸੀ ਜਿਹੜੀ ਕਿ ਮੁੜ ਕੇ ਫਿਰ ਪਾਰਲੀਮੈਂਟ ਜਾਏਗੀ ਔਰ ਫਿਰ ਉਹ ਪਾਸ ਹੋਏਗੀ। ਤਾਂ ਉਹ ਜਿਹੜਾ ਸੈਕਿੰਡ ਸਟੈਪ ਹੈ ਉੱਥੇ ਹੀ ਗੱਲ ਖੜ ਗਈ। ਉਸ ਤੋਂ ਬਾਅਦ ਸਰਕਾਰ ਬਦਲ ਗਈ, ਕੰਜ਼ਰਵੇਟਿਵ ਸਰਕਾਰ ਆਈ 2015 ਵਿੱਚ। ਤਾਂ ਜਦੋਂ ਕੰਜ਼ਰਵੇਟਿਵ ਸਰਕਾਰ ਆਈ, ਉਸ ਸਮੇਂ ਬਹੁਤ ਸਾਰੇ ਹਿੰਦੂ ਗਰੁੱਪਸ ਨੇ ਵੀ, ਕਈ ਸਿੱਖ ਗਰੁੱਪਸ ਨੇ ਵੀ ਲੌਬੀ ਕੀਤਾ ਕੰਜ਼ਰਵੇਟਿਵ ਪਾਰਟੀ ਨੂੰ ਕਿ ਤੁਸੀਂ ਕਾਸਟ ਨੂੰ ਇਕੁਆਲਿਟੀ ਐਕਟ ਦੇ ਵਿੱਚ ਨਹੀਂ ਲੈ ਕੇ ਆਉਣਾ। ਆਪੋਜੀਸ਼ਨ ਸ਼ੁਰੂ ਹੋ ਗਈ, ਆਪੋਜੀਸ਼ਨ ਸ਼ੁਰੂ ਹੋ ਗਈ। ਹਾਂ, ਕਾਫੀ ਜ਼ਿਆਦਾ ਸਟੇਜ ਜਿਹੜੀ ਹੈਗੀ ਉਹ ਇੰਪਲੀਮੈਂਟ ਜੀ ਨਹੀਂ, ਉੱਥੇ ਸਟਾਪ ਕਰ, ਹਾਂ ਉੱਥੇ ਹੀ ਗੱਲ ਉੱਥੇ ਹੀ ਆ ਕੇ ਰੁਕੇ। ਹਾਂ, ਇੱਕ ਹੋਰ ਇਹਦੇ ਵਿੱਚ ਆਉਂਦਾ ਮਸਲਾ ਹੈਗਾ ਵੀ ਜਿਸ ਤਰ੍ਹਾਂ ਦੋਨੋਂ ਹਾਊਸਿਸ ਨੇ ਪਾਸ ਕਰਤਾ, ਸੈਕਿੰਡ ਸਟੇਜ ਨਹੀਂ ਹੈਗੀ, ਪਰ ਹੁਣ ਗਵਰਨਮੈਂਟ ਕਹਿੰਦੀ ਹੈ ਵੀ ਅਸੀਂ ਕੰਸਲਟੇਸ਼ਨ ਸ਼ੁਰੂ ਕਰਾਂਗੇ। ਹਾਂ, ਉਹ ਜਿਹੜੀ ਕੰਸਲਟੇਸ਼ਨ ਹੈ ਇਹ ਕੀ ਚੀਜ਼ ਹੈਗੀ ਹੈ, ਇਹਦੀਆਂ ਕੋਈ ਟਰਮਸ ਰੈਫਰੈਂਸ ਗਵਰਨਮੈਂਟ ਨੇ ਹਜੇ ਤੱਕ ਦਿੱਤੀਆਂ ਜਾਂ ਨਹੀਂ ਕੋਈ? ਤਾਂ ਪਹਿਲੀ ਗੱਲ ਤਾਂ ਹੈ ਕਿ ਜਦੋਂ 2013 ਵਿੱਚ ਇਹ ਪਾਸ ਹੋਇਆ ਸੀਗਾ ਕਿ ਕਾਸਟ ਐਜ਼ ਐਨ ਐਸਪੈਕਟ ਆਫ ਰੇਸ ਐਡ ਹੋਣੀ ਚਾਹੀਦੀ ਹੈ, ਉਸ ਵਕਤ ਕੰਸਲਟੇਸ਼ਨ ਹੋਣੀ ਸੀ ਇੱਕ ਇੱਕ ਲੈਜਿਸਲੇਸ਼ਨ ਕਿ ਕਿਸ ਤਰ੍ਹਾਂ ਐਡ ਹੋਣੀ ਚਾਹੀਦੀ ਹੈ। ਇਨਫੈਕਟ ਸਾਡਾ ਪ੍ਰੋਜੈਕਟ ਵੀ ਹੈ ਜਿਹੜਾ ਇਕੁਆਲਿਟੀ ਹਿਊਮਨ ਰਾਈਟਸ ਕਮਿਸ਼ਨ ਦਾ ਜਿਹੜਾ ਮੈਂ ਲੀਡ ਕੀਤਾ ਸੀਗਾ, ਉਹ ਵੀ ਇਸੇ ਲਈ ਸੀਗਾ ਕਿ ਗਵਰਨਮੈਂਟ ਨੂੰ ਇਨਫੋਰਮ ਕਰਨ ਵਾਸਤੇ ਕਿ ਕਿਸ ਤਰੀਕੇ ਨਾਲ ਕਾਸਟ ਨੂੰ ਐਡ ਕੀਤਾ ਜਾ ਸਕਦਾ। ਉਹ ਇਸ ਲਈ ਵੀ ਸੀਗਾ ਦੱਸਣ ਲਈ ਕਿ ਕਿਹੜੀਆਂ ਕਿਹੜੀਆਂ ਐਕਸੈਪਸ਼ਨਸ ਹੋਣੀਆਂ ਚਾਹੀਦੀਆਂ, ਕਿਹਾ ਕਿ ਕਈ ਕਈ ਕਰਾਂ ਗੱਲਾਂ ਵਿੱਚ ਤੁਸੀਂ ਕਾਸਟ ਨਹੀਂ ਲਿਆ ਸਕਦੇ ਵਿੱਚ, ਜਾਂ ਤੁਸੀਂ ਨਹੀਂ ਕਹਿ ਸਕਦੇ ਕਿ ਕਾਸਟ ਨੂੰ ਕੰਸਿਡਰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਹਾਂ, ਉਹਨੂੰ ਐਕਸੈਪਸ਼ਨਸ ਕਹਿੰਦੇ ਆ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦਿੰਦੀ, ਐਕਸੈਪਸ਼ਨ ਇੱਦਾਂ ਹੋ ਸਕਦੀ ਹੈ ਕਿ ਕੋਈ ਕਹੇ ਕਿ ਜੀ ਜਿੱਥੇ ਤਾਂ ਰਿਲੀਜਨ ਦਾ ਮਾਮਲਾ ਹੈ, ਕੋਈ ਰਿਲੀਜੀਅਸ ਰਿਚੁਅਲ ਹੈਗਾ ਸਾਡਾ, ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਇਸੀ ਪਰਟੀਕੁਲਰ ਕਾਸਟ ਦਾ ਬੰਦਾ ਜਾਂ ਔਰਤ ਕੰਮ ਕਰੇ, ਤਾਂ ਉਹ ਅਲਾਊਡ ਹੈਗਾ, ਉਹ ਅਲਾਊਡ ਹੈ, ਐਕਸੈਪਸ਼ਨ ਐਗਰੀ ਹੋ ਸਕਦੀ ਹੈ ਕਿ ਚਲੋ ਠੀਕ ਹੈ, ਇਸ ਮਾਮਲੇ 'ਚ ਅਸੀਂ ਨਹੀਂ ਕਹਿੰਦੇ ਕਿ ਡਿਸਕ੍ਰਿਮੀਨੇਸ਼ਨ ਨਹੀਂ, ਇਹ ਵਾਲੀ ਡਿਸਕ੍ਰਿਮੀਨੇਸ਼ਨ ਫਿਰ ਲੋਫੁਲ ਹੋ ਜਾਂਦੀ ਹੈ। ਹਾਂ, ਤਾਂ ਇਹ ਐਕਸੈਪਸ਼ਨ ਵੀ ਅਸੀਂ ਸੁਜੈਸਟ ਕੀਤੀਆਂ ਸੀ ਕਿ ਕਿਹੜੀ ਕਿਹੜੀਆਂ ਐਕਸੈਪਸ਼ਨਸ ਹੋ ਸਕਦੀਆਂ। ਇਸੇ ਤਰ੍ਹਾਂ ਇਕੁਆਲਿਟੀ ਐਕਟ 2010 ਨਾਲ ਇੱਕ ਪਬਲਿਕ ਸੈਕਟਰ ਇਕੁਆਲਿਟੀ ਡਿਊਟੀ ਹੁੰਦੀ ਹੈ, ਉਹਦੇ ਸੰਬੰਧਿਤ ਵੀ ਕੁਛ ਗੱਲਾਂ ਹੈਗੀਆਂ ਕਿ ਜਿਹੜੀਆਂ ਅਸੀਂ ਹੁਣ ਗੱਲ ਕਰਾਂਗੇ, ਅਸੀਂ ਅੱਗੇ ਕਲੀਅਰ ਹੋ ਜਾਏਗਾ। ਸੋ
ਹੁਣ ਉਸ ਵਕਤ ਜਿਹੜੀ ਸੈਕੰਡਰੀ ਲੈਜਿਸਲੇਸ਼ਨ ਕਰਨੀ ਸੀ ਉਹ ਤਾਂ ਇਸ ਬਾਰੇ ਸੀਗੇ ਕਿ ਕਿਸ ਤਰ੍ਹਾਂ ਕਾਸਟ ਐਡ ਹੋਣੀ ਚਾਹੀਦੀ ਹੈ, ਲੇਕਿਨ ਇੰਨੇ ਸਾਲਾਂ ਵਿੱਚ ਗੱਲ ਇੱਥੇ ਆ ਗਈ ਹੈ, ਹੁਣ ਸਰਕਾਰ ਕਹਿ ਰਹੀ ਹੈ ਕੰਸਲਟੇਸ਼ਨ ਜਿਹੜੀ ਹੈ ਉਹ ਇਸ ਬਾਰੇ ਨਹੀਂ ਹੈ ਕਿ ਕਿਸ ਤਰ੍ਹਾਂ ਕਾਸਟ ਐਡ ਹੋਣੀ ਚਾਹੀਦੀ ਹੈ। ਹੁਣ ਉਹਨਾਂ ਨੇ ਜਿਹੜਾ 2016 ਐਂਡ ਵਿੱਚ ਕੀਤਾ ਅਨਾਊਂਸ ਸਪਟੈਂਬਰ ਵਿੱਚ, ਹਾਂਜੀ, ਉਹ ਉਹਨਾਂ ਨੇ ਇਹ ਕਿਹਾ ਕਿ ਅਸੀਂ ਇਹ ਕੰਸਲਟੇਸ਼ਨ ਕਰਨੀ ਹੈ ਕਿ ਕਾਸਟ ਨੂੰ ਐਡ ਕਰਨ ਦੀ ਲੋੜ ਹੈ ਜਾਂ ਨਹੀਂ। ਫੇਰ ਮੁੜ ਕੇ ਉੱਥੇ ਹੀ ਆ ਗਏ। ਜੀ ਹਾਂ, ਹੁਣ ਉਹ ਇਹ ਕਹਿ ਰਹੇ ਕਿ ਅਸੀਂ ਕੰਸਲਟੇਸ਼ਨ ਇਸ ਗੱਲ ਤੇ ਕਰਨੀ ਹੈ ਕਿ ਕਾਸਟ ਨੂੰ ਐਡ ਕਰਨ ਦੀ ਲੋੜ ਹੈ ਵੀ ਕਿ ਨਹੀਂ, ਕਿ ਸਾਡਾ ਐਗਜ਼ਿਸਟਿੰਗ ਲਾਅ ਹੈ ਜਿਹੜਾ ਆਲਰੇਡੀ ਐਗਜ਼ਿਸਟਿੰਗ ਲਾਅ ਹੈ ਉਹ ਆਲਰੇਡੀ ਕਵਰ ਕਰਦਾ ਹੈ। ਉਹ ਤਾਂ ਫਿਰ ਬੈਕ ਸਟੈਪ ਤੇ ਆ ਗਏ ਉਹਨਾਂ ਦੇ, ਰਿਵਰਸ ਹੋ ਗਿਆ। ਜੀ ਜੀ ਦੈਟ ਇਜ਼ ਵੇਅਰ ਵੀ ਆਰ, ਬਹੁਤ ਡੇਂਜਰਸ ਸਿਚੁਏਸ਼ਨ ਤੇ ਆ ਗਏ। ਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਔਰ ਇਹ ਪੂਰੀ ਆਹ ਜਿਹੜੇ ਆਪੋਜੀਸ਼ਨ ਹੈ ਉਹਨਾਂ ਨੇ ਤਾਂ ਵੈਲਕਮ ਕੀਤਾ ਜਦੋਂ ਇਹ ਸੈਕਿੰਡ ਟਾਈਪ ਦੀ ਕੰਸਲਟੇਸ਼ਨ ਜੋ ਅਨਾਊਂਸ ਹੋਈ, ਉਹਨਾਂ ਨੇ ਕਈਆਂ ਨੇ ਕਿਹਾ ਕਿ ਚਲੋ ਸਾਡੀ ਗੱਲ ਸੁਣੀ, ਉਹ ਤਾਂ ਇਹ ਕਹਿੰਦੇ ਆ। ਔਰ ਹਾਲੇ ਵੀ ਮਤਲਬ ਇਹ ਬਹੁਤ ਇਸ ਕਰਕੇ ਬੜਾ ਸੈਂਸਿਟਿਵ ਟਾਈਮ ਮੈਟਰ ਹੈਗਾ ਕਿ ਇੰਨੀ ਸਾਰੀ ਕੈਂਪੇਨ ਤੋਂ ਬਾਅਦ, ਇੰਨੇ ਸਾਲਾਂ ਤੋਂ 20 ਸਾਲਾਂ ਤੋਂ ਜਿਹੜੀ ਕੈਂਪੇਨ ਚੱਲ ਰਹੀ ਹੈ ਉਹ ਇਸ ਗੱਲ ਤੱਕ ਆ ਗਈ ਸੀ ਕਿ ਕੰਸਲਟੇਸ਼ਨ ਹੋਣੀ ਚਾਹੀਦੀ ਹੈ ਇਸ 'ਤੇ ਕਿ ਕਾਸਟ ਐਡ ਹੋਏ ਜਾਂ ਨਾ ਹੋਵੇ। ਹੁਣ ਮਤਲਬ ਹੁਣ ਇੱਥੇ ਆ ਗਿਆ ਕਿ ਕਾਸਟ, ਇਹ ਨਹੀਂ ਕਿ ਕਿਸ ਤਰ੍ਹਾਂ ਐਡ ਹੋਏ, ਪਰ ਹੋਏ ਐਡ ਕਿ ਨਾ ਹੋਵੇ। ਹਾਂਜੀ ਜੀ ਜੀ, ਸੋ ਇਹ ਵੀ ਹਾਲੇ ਕਰ ਨਹੀਂ ਰਹੇ ਹੈ, ਦੈਟ ਇਜ਼ ਅ ਪ੍ਰੋਬਲਮ ਕਿ ਹਾਲੇ ਈਵਨ ਦੋ ਇਹ ਗੱਲ ਇੱਥੇ ਤੱਕ ਆ ਗਈ ਫਿਰ ਵੀ ਨਹੀਂ ਕਰ ਰਹੇ। ਐਂਡ ਸੋ ਇਸ ਨੂੰ ਸਮਝਣ ਦੀ ਲੋੜ ਹੈ ਵੀ ਕਿਉਂ ਸਰਕਾਰ ਇਹ ਡਿਲੇ ਕਿਉਂ ਕਰ ਰਹੀ ਹੈ। ਇਹਦੇ ਵਿੱਚ ਕੋਈ ਜਿੱਦਾਂ ਜਦੋਂ ਬਿੱਲ ਪਾਸ ਹੋਇਆ ਸੀ, ਐਕਟ ਬਣਿਆ ਸੀ, ਤਿੰਨਾਂ ਪਾਰਟੀਆਂ ਨੇ, ਲਿਬ, ਕੰਜ਼ਰਵੇਟਿਵ ਅਤੇ ਲੇਬਰ ਨੇ ਸਾਰੇ ਸਪੋਰਟ ਕੀਤਾ ਸੀ, ਪਰ ਚਲੋ ਗਵਰਨਮੈਂਟ ਚੇਂਜ ਵੀ ਹੋ ਗਈ, ਉਹਦੇ ਗਵਰਨਮੈਂਟ ਚੇਂਜ ਹੋਣ ਨਾਲ ਵੀ ਇੱਥੇ ਕੋਈ ਫਰਕ ਪਿਆ ਲੱਗਦਾ ਕੋਈ ਹੁਣ ਇਸ ਵੇਲੇ ਕੋਈ ਕੰਜ਼ਰਵੇਟਿਵ ਗਵਰਨਮੈਂਟ ਹੈਗੀ ਹੈ? ਸਰਕਾਰ ਬਦਲਣ ਨਾਲ ਹੀ ਹੋਇਆ ਕਿ ਕਿਸੇ ਹੋਰ ਕਾਰਨ ਹੋਇਆ, ਪਰ ਇਹ ਤਾਂ ਹੈ ਕਿ ਉਹ ਜਿਹੜੀ ਆਪੋਜੀਸ਼ਨ ਹੈਗੀ ਹੈ ਟੂ ਦ ਲੈਜਿਸਲੇਸ਼ਨ ਇਹ ਕੰਸਟੈਂਟ ਰਹੀ ਹੈ। ਮਤਲਬ ਉਹਨਾਂ ਨੇ ਸ਼ੁਰੂ ਤੋਂ 2005 ਤੋਂ ਜਦੋਂ ਇਹ ਗੱਲਬਾਤ ਸ਼ੁਰੂ ਹੋਈ ਤਦ ਤੋਂ ਹੀ ਉਹਨਾਂ ਨੇ ਪੇਸ਼ ਕੀਤਾ। ਇਸ ਕਰਕੇ ਜਿਹੜਾ ਇਹਦਾ ਹਾਰਟ ਆਫ ਦ ਮੈਟਰ ਦੋ ਗੱਲਾਂ ਹੈਗੀਆਂ। ਪਹਿਲੀ ਗੱਲ ਤਾਂ ਇਹ ਉਹ ਕੰਟੈਸਟ ਕਰਦੇ ਹੈ ਕਿ ਕਾਸਟ ਡਿਸਕ੍ਰਿਮੀਨੇਸ਼ਨ ਦੀ ਇਹਨਾਂ ਨੇ ਵੱਧ ਚੜ ਕੇ ਗੱਲ ਬਣਾਈ ਹੈ, ਐਕਚੁਅਲੀ ਹੁੰਦੀ ਨਹੀਂ ਹੈ, ਪਹਿਲੀ ਗੱਲ ਤਾਂ ਇਹ ਹੈ। ਦੂਸਰਾ, ਕੁਛ ਲੋਕ ਕਹਿੰਦੇ ਹੈ ਕਿ ਤੁਸੀਂ ਕਾਸਟ ਐਡ ਵਰਡ ਐਡ ਕਰਨ ਦੀ ਕੀ ਲੋੜ ਹੈ, ਆਲਰੇਡੀ ਜਿਹੜੀ ਡਿਸਕ੍ਰਿਮੀਨੇਸ਼ਨ ਅਗੇਂਸਟ ਡਿਸਕ੍ਰਿਮੀਨੇਸ਼ਨ ਔਨ ਦ ਬੇਸਿਸ ਆਫ ਰੇਸ ਜੇ ਅਲਾਊਡ ਨਹੀਂ ਹੈ ਜਾਂ ਰਿਲੀਜਨ ਔਰ ਬਿਲੀਫ ਅਲਾਊਡ ਨਹੀਂ ਹੈ, ਉਹਨਾਂ ਵਿੱਚ ਕਵਰ ਹੋ ਸਕਦੀ ਹੈ ਓਵਰ ਕ ਹਾਂ। ਤਾਂ ਉਹਦੇ ਵਿੱਚੋਂ ਇੱਕ ਐਗਜ਼ਾਮਪਲ ਦਿੰਦੇ ਹੈ ਕਿ ਜਿਹੜਾ ਹੁਣ ਪਿੱਛੇ ਇੱਕ ਕੇਸ ਹੋਇਆ ਸੀ ਟਿਰਕੀ ਵਰਸਿਸ ਚੰਦੋਕ, ਸ਼ਾਇਦ ਕੁਛ ਲੋਕਾਂ ਨੂੰ ਇਹਦੇ ਬਾਰੇ ਪਤਾ ਹੋਏ। ਅੱਛਾ, ਉਹ ਕੇਸ ਸੀਗਾ, ਬੜਾ ਪਰਟੀਕੁਲਰ ਕੇਸ ਸੀਗਾ ਕਿ ਇੱਕ ਔਰਤ, ਉਹ ਆਦਿਵਾਸੀ ਟ੍ਰਾਈਬਲ ਬੈਕਗ੍ਰਾਉਂਡ ਦੀ ਔਰਤ, ਪ੍ਰੈਮਿਲਾ ਟਿਰਕੀ, ਹਾਂਜੀ, ਉਹ ਇੱਕ ਅਪਰ ਕਾਸਟ ਕਹਿ ਲਓ, ਜਿਹਨਾਂ ਨੂੰ ਅਪਰ ਕਾਸਟ ਅਪ ਡਾਊਨ ਸਮਝਦੇ ਹੈ, ਇੰਪਲੋਇਰਸ ਦੇ ਘਰ ਕੰਮ ਕਰਦੀ ਸੀ, ਨੌਕਰਾਨੀ ਦੇ ਕੰਮ ਕਰਦੀ ਸੀ, ਔਰ ਉਹਨਾਂ ਨੇ ਉਹਦੇ ਕਾਫੀ ਸਾਲ ਉਹਨੂੰ 18 ਘੰਟੇ ਕੰਮ ਕਰਾਉਣਾ, ਉਹਦਾ ਉਹਨੂੰ ਤਨਖਾਹ ਤੇ ਉਹਨੂੰ ਕਾਫੀ ਐਕਸਪਲੋਇਟ ਕੀਤਾ। ਤੇ ਇਹ ਗੱਲ ਐਸਟੈਬਲਿਸ਼ ਹੋ ਗਈ ਕੋਰਟ ਵਿੱਚ ਜਦੋਂ ਕੇਸ ਹੋਇਆ, ਔਰ ਉਸ ਔਰਤ ਨੂੰ ਕਾਫੀ ਪਿਛਲੀ ਤਨਖਾਹ ਵੀ ਮਿਲੀ ਪਲੱਸ ਕੁਝ ਡੈਮੇਜਸ ਵੀ ਮਿਲੇ। ਤਾਂ ਕੁਝ ਲੋਕ ਕਹਿੰਦੇ ਕਿ ਉਹ ਕਿਉਂਕਿ ਉਸ ਕੇਸ ਵਿੱਚ ਮੈਂਸ਼ਨ ਹੋ ਗਿਆ ਸੀ ਕਿ ਕਾਸਟ ਇਸ ਔਰਤ ਨੂੰ ਇਸ ਲਈ ਟ੍ਰੀਟ ਕੀਤਾ ਜਾ ਰਿਹਾ ਬੈਡਲੀ ਕਿਉਂਕਿ ਇਹਦੀ ਓਰੀਜਿਨ ਕਰਕੇ ਕਿ ਕਿੱਥੋਂ ਆਈ ਹੈ, ਮਤਲਬ ਇਹਦੀ ਕਾਸਟ ਬੇਸ, ਹਾਂ, ਹਾਲਾਂਕਿ ਉਹ ਟ੍ਰਾਈਬਲ ਹੈਗੀ ਆ, ਔਰ ਇੰਡੀਆ ਦੇ ਕੰਟੈਕਸਟ ਵਿੱਚ ਟ੍ਰਾਈਬ ਔਰ ਕਾਸਟ ਦੋਨੋਂ ਇੱਕ ਚੀਜ਼ ਨਹੀਂ ਹੈ, ਅਲੱਗ ਹੈਗੀਆਂ, ਸ਼ੈਡਿਊਲ ਟ੍ਰਾਈਬਸ ਅਲੱਗ ਹੁੰਦੇ ਹੈ, ਸ਼ੈਡਿਊਲ ਕਾਸਟ ਅਲੱਗ ਹੁੰਦੇ ਆ, ਹੈ ਨਾ। ਲੇਕਿਨ ਇਸ ਕੇਸ ਵਿੱਚ ਇਹ ਦੋਨੋਂ ਕਾਫੀ ਮਿਕਸਅਪ ਹੋ ਗਈਆਂ ਗੱਲਾਂ, ਲੇਕਿਨ ਐਸਟੈਬਲਿਸ਼ ਇਹ ਹੋ ਗਿਆ ਕਿ ਇੱਕ ਔਰਤ ਦੇ ਓਰੀਜਿਨ, ਐਥਨਿਕ ਓਰੀਜਿਨ 'ਤੇ ਜਾਂ ਇਹ ਸਮਝ ਲਓ ਕਿ ਉਹਨੂੰ ਨੀਵਾਂ ਸਮਝਣ ਕਰਕੇ ਉਸਨੂੰ ਬੈਡ ਟ੍ਰੀਟਮੈਂਟ ਉਹਦੀ ਹੋਈ, ਹੈ, ਇਹ ਗੱਲ ਤਾਂ ਐਸਟੈਬਲਿਸ਼ ਹੋ ਗਈ। ਔਰ ਇਸ ਕਰਕੇ ਕੁਛ ਲੋਕ ਕਹਿੰਦੇ ਹੈ ਕਿ ਐਗਜ਼ਿਸਟਿੰਗ ਲਾਅ ਹੈ ਉਹ ਕੇਪੇਬਲ ਹੈਗਾ ਇਹ ਡੀਲ ਕਰਨ ਦਾ। ਸੋ ਡਾਕਟਰ ਮੀਨਾ ਜੀ, ਆਪਣਾ ਟਾਈਮ ਬ੍ਰੇਕ ਦਾ ਬਹੁਤ ਜਲਦੀ ਹੋ ਗਿਆ, ਹਾਂਜੀ, ਤਾਂ ਥੋੜ੍ਹੀਆਂ ਹੋਰ ਅਨਾਊਂਸਮੈਂਟਾਂ ਫਿਰ ਆਪਾਂ ਬ੍ਰੇਕ ਤੋਂ ਬਾਅਦ ਆਪਾਂ ਕੰਟੀਨਿਊ ਰੱਖਾਂਗੇ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਕਿ ਮੈਂ ਅਨਾਊਂਸ ਕੀਤਾ ਜੋ ਸਾਡਾ ਚੈਰਿਟੀ ਸ਼ੋਅ ਹੈਗਾ ਉਸਦੇ ਵਿੱਚ ਜੋ ਸਾਡੇ ਸਿੰਗਰ ਹੈਗੇ ਆ, ਪ੍ਰੇਮ ਚਮਕੀਲਾ ਜੀ ਸਾਡੇ ਬੜੇ ਸਤਿਕਾਰਯੋਗ ਸਿੰਗਰ ਹੈਗੇ ਆ, ਪ੍ਰੇਮ ਚਮਕੀਲਾ ਜੀ ਐਂਡ ਪਾਰਟੀ ਵੀ ਉਸ ਦਿਨ ਆਪਣਾ ਸ਼ੋਅ ਪੇਸ਼ ਕਰਨਗੇ। ਇੱਕ ਹੋਰ ਪਿਆਰੇ ਦਰਸ਼ਕੋ, ਅੱਜ ਜਿਸ ਤਰ੍ਹਾਂ ਬਹੁਤ ਇੰਪੋਰਟੈਂਟ ਡੇ ਹੈਗਾ, ਅੱਜ ਫੁੱਲ ਮੂਨ ਡੇ ਹੈ, ਮਾਰਚ ਮਹੀਨੇ ਦਾ ਫੁੱਲ ਮੂਨ ਡੇ ਹੈਗਾ, ਬੁੱਧਿਆ ਵਿਹਾਰਾ ਵਿਖੇ ਅੱਪਰ ਜਾ ਸਟਰੀਟ ਵਿਖੇ ਜੋ ਆਪਣਾ ਅੱਜ ਦੰਮਾ ਕਲਾਸ ਹੈਗੀ ਆ, ਸ਼ਾਮ ਨੂੰ ਨਹੀਂ ਹੈਗੀ ਆ, ਉਹ 12:30 ਵਜੇ ਫੁੱਲ ਮੂਨ ਡੇ ਜਿਹੜਾ ਅੱਜ ਸੈਲੀਬ੍ਰੇਟ ਕਰਨਾ ਹੈਗਾ, ਤੋ ਦੰਮਾ ਕਲਾਸ ਹੈਗੀ ਹੈ 12:30 ਵਜੇ ਹੈਗੀ ਹੈ।
ਤਾਂ ਅੱਜ ਦੇ ਭੋਜਨ ਦੀ ਸੇਵਾ ਸਾਡੇ ਮਾਨਯੋਗ ਮੂਰਤੀ ਮੱਲ ਜੀ ਔਰ ਮਿਸਿਜ ਭਜਨੋ ਮੱਲ ਜੀ ਉਹਨਾਂ ਦੇ ਪਰਿਵਾਰ ਵੱਲੋਂ ਗਈ ਲਈ ਗਈ ਹੈਗੀ ਹੈ। ਉਹ ਕੱਲ੍ਹ ਇੰਡੀਆ ਵੀ ਜਾ ਰਹੇ ਹੈਗੇ ਆ, ਸਾਡੀਆਂ ਗੁੱਡ ਵਿਸ਼ਿਜ਼ ਉਹਨਾਂ ਨੂੰ ਹੈਪੀ ਜਰਨੀ ਵਿਸ਼ ਕਰਦੇ ਹੈਗੇ ਆ ਮੱਲ ਪਰਿਵਾਰ ਸਾਰਿਆਂ ਨੂੰ। ਤੋ ਅੱਜ 12:30 ਵਜੇ ਸਾਰਿਆਂ ਨੂੰ ਬੇਨਤੀ ਹੈਗੀ ਕਿ ਬੁੱਧਾ ਵਿਹਾਰ ਵਿਆਹ ਕੇ ਜੋ ਅੱਜ ਫੁੱਲ ਮੂਨ ਡੇ ਸੈਲੀਬ੍ਰੇਟ ਕਰਨਾ ਹੈਗਾ, ਮਨਾਉਣਾ ਹੈਗਾ, ਦਮਾ ਸਰਵਿਸ ਹੈਗੀ ਹੈ ਸ਼ਾਮ ਨੂੰ, ਜਿਹੜਾ 7:30 ਪ੍ਰੋਗਰਾਮ ਹੋਣਾ ਉਹ ਅੱਜ ਨਹੀਂ ਹੋਏਗਾ। ਤਾਂ ਇਸੇ ਤਰ੍ਹਾਂ ਹੋਰ ਸਾਡੇ ਸਾਥੀ 10 ਸਾਲ ਦੇ ਜਿਹੜੇ ਪ੍ਰੋਗਰਾਮ ਬਾਰੇ, ਜਿਹੜੇ ਟਿਕਟ £20 ਹੈਗੀ ਆ, ਅਤੇ ਬੱਚਿਆਂ ਦੀ ਜਿਹੜੀ 10 ਸਾਲ ਦੀ ਏਜ ਤੋਂ ਘੱਟ ਬੱਚੇ ਉਹ ਫਰੀ ਹੈਗੇ, ਉਹਨਾਂ ਦੀ ਕੋਈ ਟਿਕਟ ਨਹੀਂ ਹੈ, ਉਹਨਾਂ ਦੀ ਫਰੀ ਐਂਟਰੀ ਹੈਗੀ ਹੈ। ਉਹ ਦੀਸ਼ ਦਾਦਰਾ ਜੀ ਸਾਦੀ ਸੱਲਨ ਜੀ ਦੇ ਬਰਥਡੇ 'ਤੇ ਆਪਾਂ ਨੂੰ ਵਧਾਈਆਂ ਦਿੰਦੇ ਹੈਗੇ ਆ। ਕਾਂਤਾ ਮੱਲ ਹੋਣਾ ਵੀ ਨਾਮ ਇਹ ਪ੍ਰੋਗਰਾਮ ਨੂੰ ਪਸੰਦ ਕਰਦੇ ਹੈਗੇ ਆ, ਮੱਲ ਸਾਹਿਬ ਦੀਆਂ ਵਧਾਈਆਂ ਦਿੰਦੇ ਹੈਗੇ ਆ। ਤੋ ਮੂਰਤੀ ਮੱਲ ਜੀ ਔਰ ਭਜਨੋ ਮੱਲ ਜੀ ਸਾਰਿਆਂ ਨੂੰ ਬੇਨਤੀ ਕਰ ਰਿਹਾ ਵੀ ਅੱਜ ਦਾ ਜੋ ਭੋਜਨ ਹੈਗਾ ਸਾਰਿਆਂ ਨੇ ਉਹਨਾਂ ਨੇ ਛੱਕ ਕੇ ਜਾਣਾ ਹੈਗਾ। ਨਿਰਮਲਾ ਭਾਟੀਆ ਜੀ, ਪਿਆਰੀ ਮੱਲ ਜੀ, ਭਜਨੋ ਮੱਲ ਜੀ ਅੱਜ ਦੇ ਪ੍ਰੋਗਰਾਮ ਦੀ ਸ਼ਲਾਘਾ ਕਰਦੇ ਹੈਗੇ ਔਰ ਸਾਦੀ ਸੱਲਨ ਜੀ ਨੂੰ ਵਧਾਈਆਂ ਦਿੰਦੇ, ਉਹਨਾਂ ਦੇ ਜਨਮ ਦਿਨ ਦੀਆਂ ਫੁੱਲ ਮੁੰਡੇ ਦਾ ਨਮਸਕਾਰ ਹੀ ਦਿੱਤਾ। ਕੀਰਤਨ ਚੌਹਾਨ ਜੀ ਬਰਮਿੰਗਮ ਤੋਂ ਫੋਨ ਕਰਦੇ ਹੈਗੇ ਆ, ਪ੍ਰੋਗਰਾਮ ਦੀ ਸ਼ਲਾਘਾ ਕਰਦੇ ਹੋ। ਡਾਕਟਰ ਮੀਨਾ ਢਾਂਡਾ ਜੀ ਦਾ ਵੈਲਕਮ ਕਰਦੇ ਹੈਗੇ ਆ, ਚੌਹਾਨ ਸਾਹਿਬ ਥੈਂਕ ਯੂ ਤੁਹਾਡਾ। ਸੋਹਣਾ ਰੱਤੂ ਜੀ ਸਾਡੇ ਸੀਨੀਅਰ ਸਾਥੀ ਸ਼ਾਦੀ ਲਾਲ ਸੱਲਨ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹੈਗੇ ਆ, ਔਰ ਮੀਨਾ ਢਾਂਡਾ ਜੀ ਦੇ ਵਿਚਾਰ ਸੁਣ ਕੇ ਉਹਨੂੰ ਬਹੁਤ ਅੱਛੇ ਲੱਗੇ ਹੈਗੇ ਆ। ਥੈਂਕ ਯੂ ਸੋਹਣਾ ਰੱਤੂ ਜੀ। ਔਰ ਆਂਟੀ ਨੰਜੋ ਰੱਤੂ ਜੀ ਫੋਨ ਕਰਦੇ ਹੈਗੇ ਆ, ਡਾਕਟਰ ਮੀਨਾ ਢਾਂਡਾ ਜੀ ਦਾ ਸਵਾਗਤ ਕਰਦੇ ਹੈਗੇ ਆ ਔਰ ਸ਼ਾਦੀ ਸੱਲਨ ਜੀ ਨੂੰ ਅੱਜ ਦੇ ਪ੍ਰੋਗਰਾਮ ਦੀਆਂ ਆਪਣੇ ਜਨਮ ਦਿਨ ਦੀਆਂ 65th ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹੈਗੇ ਆ। ਤੋ ਪਿਆਰੇ ਸਾਥੀਓ, ਲੋਟਸ ਟੀ ਵੀ ਦੇਖ ਰਹੇ, ਇਸ ਤਰ੍ਹਾਂ ਸਾਡਾ ਪ੍ਰੋਗਰਾਮ ਜਾਰੀ ਰਹੇਗਾ। ਇੱਕ ਵਾਰੀ ਫਿਰ ਅਸੀਂ ਬੇਨਤੀ ਕਰਦੇ ਹੈਗੇ ਹਾਂ ਵੀ ਸਾਡਾ ਜੋ ਚੈਰਿਟੀ ਸ਼ੋਅ ਹੈਗਾ ਉਸਨੂੰ ਜ਼ਰੂਰ ਆਪ ਕਾਮਯਾਬ ਕਰਨਾ ਹੈਗਾ। ਸੈਚਰਡੇ ਵਾਲੇ ਦਿਨ 1 April 2017 ਨੂੰ ਸ਼ਾਮੀ 7 ਵਜੇ ਟਾਈਮ ਹੈਗਾ, ਤਾਂ £20 ਟਿਕਟ ਹੈਗੀ ਆ। ਬਹੁਤ ਵਧੀਆ ਪ੍ਰੋਗਰਾਮ, ਰੰਗਾਰੰਗ ਪ੍ਰੋਗਰਾਮ ਹੈਗਾ, ਡਿਨਰ ਡਾਂਸ ਦਾ ਹੈਗਾ, ਬਹੁਤ ਵਧੀਆ ਫੂਡ, ਡਿਲੀਸ਼ੀਅਸ ਫੂਡ ਉੱਥੇ ਸਰਵ ਕੀਤਾ ਜਾਊਗਾ ਹੈਗਾ। ਇਹ ਸਾਰਾ ਜੋ ਜਿਹੜਾ ਫੰਡ ਹੈਗਾ ਚੈਰਿਟੀ ਵਾਸਤੇ, ਲੋਟਸ ਟੀਵੀ ਦੇ ਫਾਇਦੇ ਵਾਸਤੇ, ਉਹਦੇ ਭਲੇ ਵਾਸਤੇ, ਉਹਦੀ ਸੇਵਾ ਵਾਸਤੇ ਹੈਗਾ। ਜਿਸ ਤਰ੍ਹਾਂ ਇਲੈਕਸ਼ਨ ਹੋਏ ਸੀ ਪਿੱਛੇ ਜੇ, ਕੱਲ੍ਹ ਰਿਜ਼ਲਟਸ ਆਏ ਹੈਗੇ ਆ, ਕਾਫੀ ਨਿਰਾਸ਼ਾਜਨਕ ਰਿਜ਼ਲਟ ਆਏਗੇ ਆ, ਉਹਦੇ ਬਾਰੇ ਵੀ ਅਸੀਂ ਪ੍ਰੋਗਰਾਮ ਜੋ 15 March ਨੂੰ ਨੈਕਸਟ ਵੈਨਸਡੇ ਸਪੈਸ਼ਲ ਪ੍ਰੋਗਰਾਮ ਕਰ ਰਹੇ ਹੈਗੇ ਹਾਂ। ਜਿਵੇਂ ਆਪ ਨੂੰ ਪਤਾ ਹੈ 15 March ਨੂੰ ਮਾਨਯਵਰ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਵੀ ਹੈ, ਅਸੀਂ ਜਨਮ ਦਿਨ ਵੀ ਮਨਾਉਣਾ ਹੈ। ਜੋ ਪੋਲੀਟੀਕਲ ਰਿਜ਼ਲਟਸ ਆਏ ਹੈਗੇ ਇਲੈਕਸ਼ਨ ਦੇ, ਉਹਦੇ ਬਾਰੇ ਵੀ ਆਪਾਂ ਡਿਸਕਸ ਕਰਨਾ ਹੈਗਾ, ਅਤੇ ਖਾਸ ਪ੍ਰੋਗਰਾਮ ਇਲੈਕਸ਼ਨਾਂ ਬਾਰੇ ਔਰ ਮਾਨਯਵਰ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਬਾਰੇ। ਅਸੀਂ ਵੈਨਸਡੇ ਦਾ ਪ੍ਰੋਗਰਾਮ 5-6 ਦੇਖਣਾ ਨਹੀਂ ਭੁੱਲਣਾ ਹੈਗਾ, ਉਹ ਵੀ ਬਹੁਤ ਖਾਸ ਪ੍ਰੋਗਰਾਮ ਹੋਏਗਾ। ਇਸੇ ਤਰ੍ਹਾਂ ਜੋ ਅੱਜ ਦਾ ਜੋ ਪ੍ਰੋਗਰਾਮ ਹੈਗਾ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ। ਬ੍ਰੇਕ ਤੋਂ ਬਾਅਦ, ਬ੍ਰੇਕ ਤੋਂ ਥੋੜ੍ਹੇ ਜਾਣਾ ਨਹੀਂ ਕਿਤੇ ਹੈਗੇ, ਆਪਣਾ ਚਾਹ ਪਾਣੀ ਰੈਡੀ ਕਰਕੇ 2-4 ਮਿੰਟ ਵਿੱਚ ਵਾਪਸ ਆਪਣੀ ਸਕਰੀਨ ਦੇ ਮੂਹਰੇ ਆ ਜਾਓ, ਅਤੇ ਬ੍ਰੇਕ ਤੋਂ ਬਾਅਦ ਮਿਲਦੇ ਹਾਂ। ਤਦ ਤੱਕ ਲਈ ਨਮੋ ਬੁੱਧਾ, ਜੈ ਭੀਮ। ਪਿਆਰੇ ਦਰਸ਼ਕੋ, ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਆਪ ਸਾਰਿਆਂ ਦਾ ਲੋਟਸ ਟੀਵੀ ਦੇ ਸਵਾਗਤ ਹੈ। ਇੱਕ ਵਾਰੀ ਫਿਰ ਸਾਰਿਆਂ ਨੂੰ ਨਮੋ ਬੁੱਧਾ, ਜੈ ਭੀਮ। ਕੁਛ ਹੋਰ ਫੋਨ ਕਾਲਸ ਆ ਗਏ ਆ ਸਾਡੇ ਕੈਸ਼ੀਅਰ ਸਾਹਿਬ ਰਾਮ ਪ੍ਰਕਾਸ਼ ਜੱਖੂ ਜੀ ਦਾ ਫੋਨ ਆਇਆ, ਸ਼ਾਦੀ ਸੱਲਨ ਜੀ ਨੂੰ ਉਹਨਾਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹੈਗੇ, ਪ੍ਰੋਗਰਾਮ ਪਸੰਦ ਕਰ ਰਹੇ ਆ। ਸਾਡੇ ਸਾਥੀ ਦੇਵ ਸੁਮਨ ਜੀ ਅਤੇ ਬਖਸ਼ ਸੁਮਨ ਜੀ ਵੱਲੋਂ ਫੋਨ ਆਇਆ, ਦੇਵ ਸ਼ਾਦੀ ਸੱਲਨ ਜੀ ਨੂੰ ਬਹੁਤ ਬਹੁਤ ਵਧਾਈਆਂ ਦੇ ਰਹੇ ਹੈਗੇ ਆ। ਮੋਹਨ ਲਾਲ ਜੱਸਲ ਜੀ ਜੋ ਸਾਡੇ ਕੇਅਰ ਟੇਕਰ ਹੈਗੇ ਆ, ਉਹ ਵਧਾਈਆਂ ਦੇ ਰਹੇ ਹੈਗੇ ਆ ਸ਼ਾਦੀ ਸੱਲਨ ਜੀ ਦੇ ਉਹਨਾਂ ਦੇ ਜਨਮ ਦਿਨ ਦੀ ਆ। ਸਾਡੇ ਸਾਥੀ ਸੁਰਿੰਦਰ ਝੱਲੀ ਜੀ ਫੋਨ ਕਰਕੇ ਪ੍ਰੋਗਰਾਮ ਦੀ ਸ਼ਲਾਘਾ ਕਰਦੇ ਔਰ ਸ਼ਾਦੀ ਸੱਲਨ ਜੀ ਨੂੰ ਉਹਨਾਂ ਦੇ 65th ਬਰਥਡੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹੈਗੇ ਆ। ਸੱਤਿਆ ਰੱਤੂ ਜੀ, ਵਿਦਿਆ ਜੱਖੂ ਜੀ, ਆਤਮਾ ਰਾਮ ਜੱਖੂ ਜੀ, ਅੰਜਨਾ ਜੀ, ਸ਼ੇਖਰ ਜੀ ਸਾਰੇ ਆਪਣੇ ਵਧਾਈਆਂ ਦਿੰਦੇ ਹੈਗੇ ਆ ਫੋਨ ਕਰਕੇ। ਔਰ ਸ਼ੇਖਰ ਜੀ ਤਾਂ ਸਟੂਡੀਓ ਦੇ ਵਿੱਚ ਸਰਵਿਸ ਵੀ ਕਰ ਰਹੇ ਹੈਗੇ ਆ, ਸੇਵਾ ਵੀ ਕਰ ਰਹੇ ਹੈਗੇ ਆ। ਸੋ ਪਿਆਰੇ ਦਰਸ਼ਕੋ, ਇਸ ਦੇ ਨਾਲ ਹੀ ਆਪਾਂ ਫਿਰ ਇੱਕ ਰਿਕੁਐਸਟ ਹੈਗਾ ਵੀ ਅੱਜ ਫੁੱਲ ਮੂਨ ਡੇ ਵੀ ਹੈਗਾ, ਫੁੱਲ ਮੂਨ ਡੇ ਦੀ ਜੋ ਸੇਵਾ ਜੋ ਦਮਾ ਕਲਾਸ ਹੈਗੀ ਆ 12:30 ਵਜੇ ਬੁੱਧਾ ਵਿਹਾਰ ਵਿੱਚ ਸ਼ਰਾਈਨ ਰੂਮ ਵਿੱਚ ਸ਼ੁਰੂ ਹੋਏਗੀ। ਸਾਰਿਆਂ ਨੂੰ ਬੇਨਤੀ ਹੈ ਕਿ ਪ੍ਰੋਗਰਾਮ ਦੇਖਣ ਤੋਂ ਬਾਅਦ ਆਪਣੇ ਘਰੋਂ ਸਿੱਧਾ ਹੀ ਬੁੱਧ ਵਿਹਾਰ ਆ ਕੇ ਸ਼ਰਾਈਨ ਰੂਮ ਆਪਾਂ ਫੁੱਲ ਮੂਨ ਡੇ ਸੈਲੀਬ੍ਰੇਟ ਕਰਨਾ ਹੈ। ਅੱਜ ਦੇ ਭੋਜਨ ਦੀ ਸੇਵਾ ਸਾਡੇ ਮੂਰਤੀ ਮੱਲ ਜੀ ਜੋ ਕਿ ਕਮੇਟੀ ਦੇ ਵਾਈਸ ਪ੍ਰੈਜੀਡੈਂਟ ਹੈਗੇ ਆ, ਉਹਨਾਂ ਦੇ ਪਰਿਵਾਰ ਵੱਲੋਂ ਕੀਤੀ, ਉਹਨਾਂ ਵੱਲੋਂ ਵੀ ਬੇਨਤੀ ਹੈਗੀ ਸਾਰਿਆਂ ਨੂੰ
ਫੁੱਲ ਮੂਨਡੇ ਦੀ ਇਨਵੀਟੇਸ਼ਨ ਹੈਗੀ ਆ, ਤਾਂ ਆਪਾਂ ਬਾਅਦ 'ਚ ਫੁੱਲ ਮੂਨਡੇ ਸੈਲੀਬ੍ਰੇਟ ਕਰਨਾ ਹੈਗਾ। ਸੋ ਆਪਣੇ ਆਪਣੇ ਚੀਫ ਗੈਸਟ ਡਾਕਟਰ ਮੀਨਾ ਢਾਂਡਾ ਜੀ, ਜਿਸ ਤਰ੍ਹਾਂ ਕਿ ਬਹੁਤ ਉਹਨਾਂ ਨੇ ਸਟਰਗਲ ਕੀਤਾ ਆ, 20 ਸਾਲ ਤੋਂ ਟੀਚਿੰਗ ਦੇ ਵਿੱਚ ਹੈਗੇ ਆ, ਯੂਨੀਵਰਸਿਟੀ ਆਫ ਵਲਹਮਟਨ ਵਿੱਚ ਐਸੋਸੀਏਟ ਪ੍ਰੋਫੈਸਰ ਹੈਗੇ ਆ, ਫਿਲੋਸਫੀ ਦੇ ਬੜੇ ਰੀਡਰ ਹੈਗੇ ਆ, ਡਾਕਟਰੇਟ ਹੈਗੇ ਆ, ਬਹੁਤ ਉਹਨਾਂ ਨੇ ਦਲਿਤ ਕਮਿਊਨਿਟੀ ਬਾਰੇ, ਹਿਊਮੈਨਿਟੀ ਬਾਰੇ, ਲੇਡੀਜ਼ ਬਾਰੇ ਬਹੁਤ ਰਿਸਰਚ ਕੀਤੀ ਹੈ ਯੂਨਾਈਟਿਡ ਨੇਸ਼ਨ ਲੈਵਲ ਤੱਕ, ਔਰ ਰਿਸਰਚ ਕੀਤੀ ਹੈਗੀ ਹੈ ਇਸ ਖਾਸ ਕਰਕੇ ਇਕੁਐਲਿਟੀ ਬਿੱਲ ਬਾਰੇ, ਇਕੁਐਲਿਟੀ ਐਕਟ ਬਾਰੇ ਬਹੁਤ ਉਹਨਾਂ ਦੀ ਸਟੱਡੀ ਹੈਗੀ ਆ, ਬਹੁਤ ਉਹਨਾਂ ਦੀ ਸਰਚ ਹੈਗੀ ਆ, ਰਿਸਰਚ ਹੈਗੀ ਆ, ਬੜੇ ਐਫਰਟਸ ਹੈਗੇ ਕਰ ਰਹੇ ਹੈਗੇ ਡਾਕਟਰ ਮੀਨਾ ਢਾਂਡਾ ਜੀ, ਵੀ ਇਹ ਜਿਹੜਾ ਐਕਟ ਹੈਗਾ ਪਾਸ ਹੋਣਾ ਚਾਹੀਦਾ, ਜੋ ਲੋਕਾਂ ਨੂੰ ਟਾਈਮ ਟੂ ਟਾਈਮ ਉਹ ਅਵੇਅਰ ਕਰਦੇ ਹੈਗੇ ਵੀ ਸਾਨੂੰ ਕੀ ਕਰਨਾ ਚਾਹੀਦਾ। ਡਾਕਟਰ ਮੀਨਾ ਢਾਂਡਾ ਜੀ, ਆਪਾਂ ਆਪਣੇ ਵਿਸ਼ੇ ਨੂੰ ਅੱਗੇ ਵਧਾਉਣੇ ਲਿਜਾਂਦੇ ਹੈਗੇ ਹਾਂ, ਵੀ ਗੌਰਮੈਂਟ ਨੇ ਕੁਛ ਹੋਰ ਕਹਿੰਦੇ ਹੈ, ਵੀ ਗੌਰਮੈਂਟ ਕਈ ਵਾਰੀ ਕਹਿੰਦੀ ਵੀ ਸਾਨੂੰ ਐਕਸਟੈਂਟ ਆਫ ਡਿਸਕ੍ਰਿਮੀਨੇਸ਼ਨ, ਕਾਸਟ ਕਿੱਦਾਂ ਮੇਜ਼ਰ ਕਰ ਸਕਦੇ ਹਾਂ, ਇਹਦਾ ਕੋਈ ਕ੍ਰਾਈਟੀਰੀਆ ਤਾਂ ਹੈ ਨਹੀਂ, ਅਸੀਂ ਕਿੱਦਾਂ ਦਾ ਵੀ ਕਿੰਨੀ ਕਿੰਨੇ ਪਰਸੈਂਟ ਕਾਸਟ ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਕਿੰਨੇ ਪਰਸੈਂਟ ਰੇਸ ਸੈਕਸ ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਏਜ ਦੀ, ਇਹ ਤਾਂ ਕੋਈ ਆਪਾਂ ਕ੍ਰਾਈਟੀਰੀਆ ਨਹੀਂ ਦੇਖ ਰਹੇ, ਤਾਂ ਗੌਰਮੈਂਟ ਦੇ ਇੱਕ ਡਿਲੇਇੰਗ ਟੈਕਟਿਕਸ ਹੋ ਸਕਦੇ ਕਹਿ ਸਕਦੇ ਆਪਾਂ। ਜੀ ਜੀ ਜੀ, ਇਹ ਸ਼ੁਰੂ ਤੋਂ ਹੀ ਜਿੱਦਾਂ ਮੈਂ ਦੱਸਿਆ 2005 ਤੋਂ ਜਦੋਂ ਤੋਂ ਇਹ ਸਾਰੀ ਗੱਲ ਸ਼ੁਰੂ ਹੋਈ ਹੈ ਕਿ ਕਾਸਟ ਐਡ ਹੋਣਾ ਚਾਹੀਦਾ ਹੈ ਇਕੁਆਲਿਟੀ ਐਕਟ, ਸਿੰਗਲ ਐਕਟ, ਤਦ ਤੋਂ ਹੀ ਇਹ ਦੋ ਅਲੱਗ ਅਲੱਗ ਧੜੇ, ਇੱਕ ਪਾਸੇ ਕਹਿ ਰਹੇ ਹੈ ਕਿ ਕਾਸਟ ਡਿਸਕ੍ਰਿਮੀਨੇਸ਼ਨ ਬਹੁਤ ਜ਼ਿਆਦਾ ਹੈਗੀ ਹੈ, ਔਰ ਦੂਸਰੇ ਸਾਈਡ 'ਤੇ ਕਹਿ ਰਹੇ ਹੈ ਕਿ ਹੈ ਹੀ ਨਹੀਂ ਹੈ। ਤਾਂ ਇਸ ਵਿੱਚ ਗਵਰਨਮੈਂਟ ਨੇ ਕਈ ਵਾਰ ਇਹ ਸਟੈਂਡ ਲਿੱਤਾ ਕਿ ਐਵੀਡੈਂਸ ਨਹੀਂ ਹੈ ਕਾਸਟ ਡਿਸਕ੍ਰਿਮੀਨੇਸ਼ਨ ਦੇ ਬੇਸਿਸ 'ਤੇ, ਐਵੀਡੈਂਸ ਨਹੀਂ ਹੈ। ਤਾਂ ਸਭ ਤੋਂ ਪਹਿਲੇ ਤਾਂ ਉਹਨਾਂ ਨੇ ਆਪਦੀ ਇੱਕ ਰਿਪੋਰਟ ਕਰਾਈ ਸੀ, ਨੀਸਰ ਰਿਪੋਰਟ ਜਿਹਨੂੰ ਕਹਿੰਦੇ ਆ, ਹਿਲਰੀ ਮੈਟਕਾਫ ਦੀ, ਹਾਂਜੀ ਹਾਂਜੀ, ਉਹਨਾਂ ਨੇ ਆਪਣੀ ਰਿਪੋਰਟ, ਉਸ ਰਿਪੋਰਟ ਵਿੱਚ ਕੇਸਿਸ ਸੀਗੇ ਕਲੀਅਰਲੀ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਕੇਸਿਸ ਹੈਗੇ ਆ ਕਿ ਜਿਹੜੇ ਕਿ ਇਕੁਆਲਿਟੀ ਐਕਟ ਦੇ ਅੰਦਰ ਕਵਰ ਹੋ ਸਕਦੇ ਆ। ਫਿਰ ਲੋਕਲ ਕਮਿਊਨਿਟੀ ਰਿਪੋਰਟਸ ਵੀ ਕਈ ਆਈਆਂ ਹੈਗੀਆਂ, ਸੋ ਹਿਡਨ ਅਪਾਰਥਾਈਡ ਇੱਕ ਰਿਪੋਰਟ ਜਿਹੜੀ ਕਿ ਦੋ ਐਕਡੈਮਿਕਸ ਨੇ ਕੀਤੀ ਸੀਗੀ, ਸਟੀਵਨ ਵਿਟਲ ਔਰ ਰੋਜਰ ਗ੍ਰੀਨ ਨੇ ACDA ਵਾਸਤੇ, ਉਹ ਚਾਨਾਪੂਰਨਾ ਵਾਗਰੇ ਨੇ ਵੀ ਇਹਦੇ ਉਹਦੇ ਵਿੱਚ ਅਸਿਸਟ ਕੀਤਾ ਸੀਗਾ। ਇਸ ਤਰ੍ਹਾਂ ਉਸ ਤੋਂ ਵੀ ਪਹਿਲੇ ਚਾਨਣ ਚਹਿਲ ਦੀ ਇੱਕ ਰਿਪੋਰਟ ਸੀਗੀ, ਉਹਦੇ ਵਿੱਚ ਇੱਕ ਸਟੇਕ ਹੋਲਡਰ ਵਰਕਸ਼ਾਪ ਸੀਗੀ, ਔਰ ਉਸ ਵਰਕਸ਼ਾਪ ਵਾਸਤੇ ਅਸੀਂ ਸਾਰੇ ਜਿਹੜੇ ਪਾਰਟੀਸਪੇਟ ਕਰ ਰਹੇ ਸੀ ਆਰਗਨਾਈਜੇਸ਼ਨ, 60 ਆਰਗਨਾਈਜੇਸ਼ਨ ਨੂੰ ਬੁਲਾਇਆ ਸੀ, 45 ਆਈਆਂ ਸੀਗੀਆਂ, ਉਹਨਾਂ ਨੂੰ ਅਸੀਂ ਇਨ ਐਡਵਾਂਸ ਕੁਐਸਚਨੇਅਰ ਭੇਜਿਆ ਸੀ ਕਿ ਤੁਸੀਂ ਦੱਸੋ ਕਿ 5-6 ਸਵਾਲ ਸੀ ਤੁਹਾਡੇ, ਤੁਸੀਂ ਕੀ ਅੰਡਰਸਟੈਂਡ ਕਰਦੇ ਕਾਸਟ ਡਿਸਕ੍ਰਿਮੀਨੇਸ਼ਨ, ਔਰ ਤੁਹਾਡੇ ਐਕਸਪੀਰੀਅੰਸ ਵਿੱਚ ਕਾਸਟ ਡਿਸਕ੍ਰਿਮੀਨੇਸ਼ਨ ਹੋਈ ਹੈ ਜਾਂ ਨਹੀਂ ਹੋਈ। ਤਾਂ ਉਸ ਵਿੱਚ 26 ਸਾਨੂੰ ਰਿਸਪੋਂਸਿਸ ਆਈਆਂ ਸੀਗੀਆਂ ਜਿਹੜੀ ਕਿ ਅਸੀਂ ਉਸ ਵਕਤ ਸ਼ੇਅਰ ਕੀਤੀਆਂ ਸੀ ਇਵੈਂਟ, ਉਹਦੇ ਵਿੱਚ ਕਈ ਸਾਰੇ ਲੋਕਾਂ ਨੇ ਕੇਸਿਸ ਆਪਣੇ ਦੱਸੇ ਸੀਗੇ, ਔਰ ਔਨ ਦਾ ਡੇ ਆਲਸੋ 9 ਨਵੰਬਰ 2013 ਵਿੱਚ ਜਦੋਂ ਸਾਡਾ ਇਵੈਂਟ ਹੋਇਆ ਸੀਗਾ, ਉਸ ਇਵੈਂਟ ਵਿੱਚ ਵੀ ਵਰਕਸ਼ਾਪ ਸੀਗੀਆਂ ਕੇਸਿਸ 'ਤੇ ਜਿੱਥੇ ਲੋਕਾਂ ਨੇ ਦੱਸਿਆ ਸੀ ਕਿ ਸਾਡੇ ਨਾਲ ਇਹ ਹੋਇਆ ਇਹ ਹੋਇਆ ਹੋਇਆ। ਜਿੱਦਾਂ ਫੋਰ ਇਗਜ਼ਾਮਪਲ ਇੱਕ ਕੇਸ ਆਇਆ ਸਾਹਮਣੇ ਉਸ ਦੌਰਾਨ ਪ੍ਰੋਜੈਕਟ ਵਿੱਚ ਆਇਆ ਸੀ, ਇੱਕ ਨੈਪਲੀਜ਼ ਕੇਸ ਸੀਗਾ ਕਿ ਇੱਕ ਨੈਪਲੀਜ਼ ਔਰਤ ਨੂੰ ਇੱਕ ਸ਼ਾਇਦ ਆਕਸਫੋਰਡ ਦੇ ਦਾ ਕੇਸ ਹੈ ਸ਼ਾਇਦ, ਕਿ ਉਹਨੂੰ ਅਕੋਮੋਡੇਸ਼ਨ, ਰੈਂਟਡ ਅਕੋਮੋਡੇਸ਼ਨ ਉਹਨੇ ਲਿੱਤੀ ਹੋਈ ਸੀ ਕਿਸੇ ਜਗ੍ਹਾ, ਤਾਂ ਉਹਦਾ ਹਸਬੈਂਡ ਨੇ ਹਾਲੇ ਉਹਨੂੰ ਜੁਆਇਨ ਨਹੀਂ ਕੀਤਾ ਸੀਗਾ, ਤਾਂ ਜਿਹੜਾ ਲੈਂਡਲੋਰਡ ਸੀ ਉਹਨੂੰ ਨਹੀਂ ਪਤਾ ਸੀਗਾ, ਇਹ ਮਿਕਸ ਕਾਸਟ ਮੈਰਿਜ ਸੀਗੀ, ਲੈਂਡਲੋਰਡ ਨੂੰ ਨਹੀਂ ਪਤਾ ਸੀ ਕਿ ਕਿਹੜੀ ਇਹਦਾ ਹਸਬੈਂਡ ਦੀ ਕੀ ਕਾਸਟ ਹੈ। ਜਦੋਂ ਉਹਦੇ ਹਸਬੈਂਡ ਦੀ ਚਿੱਠੀ ਆਈ ਤਾਂ ਉਹਨੂੰ ਨਾ ਤੋਂ ਪਤਾ ਚੱਲਿਆ ਕਿ ਇਹ ਤਾਂ ਸੋ ਕਾਲਡ ਲੋ ਕਾਸਟ ਹੈ, ਤਾਂ ਉਹਨੇ ਬਹਾਨਾ ਮਾਰਤਾ ਕਿ ਵੀ ਹੁਣ ਤੁਸੀਂ ਨਹੀਂ ਰਹਿ ਸਕਦੇ ਇੱਥੇ, ਇਹਦਾ ਮਤਲਬ ਹੈ ਇੱਥੇ ਇੰਪਲੀਮੈਂਟ ਹੈ ਇੱਥੇ, ਸਿਰਫ ਕੇਸ ਤਾਂ ਸੀਗਾ ਆਬਵੀਅਸਲੀ, ਇਹ ਪੋਟੈਂਸ਼ੀਅਲੀ ਬਣ ਸਕਦਾ ਸੀ ਕੇਸ ਜੇ ਕਾਸਟ ਹੁੰਦੀ ਕੁਆਲਿਟੀ ਐਕਟ, ਤਾਂ ਉਹ ਸ਼ਾਇਦ ਕਰ ਸਕਦੀ ਸੀ ਕਿ ਮੈਨੂੰ ਗਲਤ ਇਸ ਮੈਨੂੰ ਘਰੋਂ ਕੱਢਿਆ ਜਾ ਰਿਹਾ, ਹਾਂ ਇਹ ਕਿਉਂਕਿ ਪ੍ਰੋਵੀਜ਼ਨ ਆਫ ਸਰਵਿਸਿਜ਼ ਵਿੱਚ ਆ ਜਾਂਦੀ ਗੱਲ ਹੈ ਨਾ। ਇਸ ਤਰ੍ਹਾਂ ਕੇਸਿਸ ਤਾਂ ਆਉਂਦੇ ਰਹਿੰਦੇ ਆ ਜਦੋਂ, ਨਾਓ ਦ ਥਿੰਕ ਇਜ਼ ਕਿ ਸਰਕਾਰ ਨੇ ਆਪ ਪਹਿਲੇ ਕਿਹਾ ਕਿ ਅਸੀਂ ਬੇਸਲਾਈਨ ਡੇਟਾ ਕਰਨਾ ਚਾਹੁੰਦੇ ਹਾਂ, ਅਸੀਂ ਦੇਖਣਾ ਚਾਹੁੰਦੇ ਹਾਂ ਕਿ ਕਿੰਨੀ ਕਾਸਟ ਡਿਸਕ੍ਰਿਮੀਨੇਸ਼ਨ ਹੈਗੀ ਆ। ਪਰ ਉਹਨਾਂ ਨੇ ਜਦੋਂ ਇਕੁਆਲਿਟੀ ਐਕਟ, ਇਕੁਆਲਿਟੀ ਹਿਊਮਨ ਰਾਈਟਸ ਕਮਿਸ਼ਨ ਦਾ ਪ੍ਰੋਜੈਕਟ ਸੀਗਾ, ਇਹਦੇ ਵਿੱਚ ਇਹਨਾਂ ਨੇ ਇਹ ਪਾਰਟ ਨਹੀਂ ਕੀਤਾ ਫਾਰਵਰਡ। ਫਿਰ ਇਹ ਕਹਿੰਦੇ ਕਿ ਹੁਣ ਅਸੀਂ ਇਹ ਦੇਖਣਾ ਚਾਹੁੰਦੇ ਹਾਂ, ਇੱਕ ਫੀਜ਼ੀਬਿਲਟੀ ਸਟੱਡੀ ਇਹਨਾਂ ਨੇ ਕੀਤੀ, ਉਹਦੇ ਵਿੱਚ ਸੀਗਾ ਦੇਖਣਾ ਕਿ ਕਾਸਟ ਡਿਸਕ੍ਰਿਮੀਨੇਸ਼ਨ ਮੈਜ਼ਰ ਵੀ ਹੋ ਸਕਦੀ ਹੈ ਜਾਂ ਨਹੀਂ। ਤਾਂ ਇਹ ਸਟੱਡੀ ਦੀ ਰਿਪੋਰਟ ਆ ਚੁੱਕੀ ਹੈ, ਮੈਨੂੰ ਵੀ ਉਸ ਸਟੱਡੀ ਵਿੱਚ ਇੰਟਰਵਿਊ ਕੀਤਾ ਗਿਆ ਸੀ ਐਥੀਕਲ ਐਸਪੈਕਟ ਵਿੱਚ, ਕਿ ਹੋ ਸਕਦਾ ਕਿ ਨਹੀਂ। ਮੈਂ ਬਹੁਤ ਸਾਰੇ ਸਵਾਲ ਰੇਟ ਕੀਤੇ ਸੀਗੇ ਕਿ ਇਹ ਡਿਫੀਕਲਟ ਇਸ਼ੂ ਹੈਗਾ, ਬਿਟ ਲਾਈਕ ਜਿੱਦਾਂ ਅਸੀਂ ਕਹਿ ਸਕਦੇ ਹਾਂ ਕਿ ਸੈਕਸ਼ੁਅਲ ਓਰੀਐਂਟੇਸ਼ਨ 'ਤੇ ਹੈ, ਅਤੇ ਕੋਈ ਹੋਮੋਸੈਕਸ਼ੁਅਲ ਹੈ ਜਾਂ
ਉਹ ਤੁਸੀਂ ਹਰ ਇੱਕ ਬੰਦੇ ਨੂੰ ਨਹੀਂ, ਕਈ ਲੋਕ ਨਹੀਂ ਵੀ ਦੱਸਣਾ ਚਾਹੁੰਦੇ, ਕੋਈ ਲੋਕ ਦੱਸਣਾ ਵੀ ਨਹੀਂ ਚਾਹੁੰਦੇ ਔਰ ਉਹ ਅਫਰੇਡ ਵੀ ਹੁੰਦੇ ਨਹੀਂ ਦੱਸਣ, ਇਸੇ ਤਰ੍ਹਾਂ ਕਾਸਟ ਡਿਸਕ੍ਰਿਮੀਨੇਸ਼ਨ ਦੇ ਕਈ ਲੋਕ ਨਹੀਂ ਦੱਸਣਾ ਚਾਹੁੰਦੇ ਕਿ ਸਾਡੇ ਨਾਲ ਆਹ ਹੋਇਆ, ਤਾਂ ਇਸ ਕਰਕੇ ਉਹਨੂੰ ਮੈਜਰ ਕਰਨਾ ਬਹੁਤ ਹੀ ਮੁਸ਼ਕਲ ਕੰਮ ਹੈ। ਤੇ ਜਿਹੜੀ ਫੀਜ਼ੀਬਿਲਟੀ ਸਟੱਡੀ ਹੋਈ ਵੀ ਇਹਦੀ ਰਿਪੋਰਟ ਗਵਰਨਮੈਂਟ ਦੀ ਕੁਆਲਿਟੀ ਆਫਿਸ ਕੋਲ ਹੈਗੀ ਹੈ, ਹਾਲੇ ਤੱਕ ਉਹਨਾਂ ਨੇ ਉਹ ਰਿਲੀਜ਼ ਨਹੀਂ ਕੀਤੀ ਰਿਪੋਰਟ। ਸੋ ਆਈ ਡੋਂਟ ਅੰਡਰਸਟੈਂਡ ਕਿ ਮਤਲਬ ਇੱਕ ਪਾਸੇ ਕਹਿ ਰਹੇ ਹੈ ਕਿ ਐਵੀਡੈਂਸ ਨਹੀਂ ਹੈ, ਦੂਜੇ ਪਾਸੇ ਜਿਹੜੀ ਰਿਪੋਰਟ 'ਤੇ ਉਹ ਬੈਠੇ ਹੋਏ ਹੈ, ਗਵਰਨਮੈਂਟ ਇਕੁਆਲਿਟੀ ਆਫਿਸ ਕੋਲ ਜਿਹੜੀ ਰਿਪੋਰਟ ਹੈਗੀ ਹੈ ਕਿ ਫੀਜ਼ੀਬਿਲਟੀ ਸਟੱਡੀ ਬਾਰੇ ਕਾਸਟ ਡਿਸਕ੍ਰਿਮੀਨੇਸ਼ਨ ਮੈਜਰ ਹੋ ਸਕਦੀ ਹੈ ਜਾਂ ਨਹੀਂ, ਉਹਨਾਂ ਨੂੰ ਰਿਲੀਜ਼ ਕਰਨੀ ਚਾਹੀਦੀ ਹੈ, ਦੱਸਣਾ ਚਾਹੀਦਾ ਕਿ ਐਕਡੈਮਿਕਸ ਨੇ ਕੀ ਫਾਇੰਡ ਆਊਟ ਕੀਤਾ। ਡਾਕਟਰ ਸਾਹਿਬ ਇਹਦਾ ਮਤਲਬ ਇਹੀ ਹੈ ਵੀ ਜਿਸ ਤਰ੍ਹਾਂ ਇੰਡੀਆ ਸਰਕਾਰ ਕੋਲੋਂ ਆਪਣੀ ਪਾਵਰ ਗਵਰਨਮੈਂਟ ਨਹੀਂ ਹੁੰਦੀ ਤਾਂ ਕੰਮ ਕਰਾਉਣਾ ਕਿੰਨਾ ਔਖਾ ਆ। ਇੱਥੇ ਵੀ ਆਪਣੇ MPs ਨਹੀਂ ਹੈਗੇ, ਆਪਣੇ ਹੈਗੇ ਨਹੀਂ, ਹਾਊਸ ਲਾਰਡ ਮੈਂਬਰ ਨਹੀਂ ਹੈਗੇ, ਤੇ ਸਾਡੇ ਲਈ ਵੀ ਬਹੁਤ ਔਖਾ ਹੋ ਰਿਹਾ, ਸਾਡੇ ਲੋਬਿੰਗ ਕਰਨਾ ਵੀ ਔਖਾ ਹੋ ਰਿਹਾ, ਜਿਹੜੀ ਦੂਸਰੀ ਕਮਿਟੀ ਨੂੰ ਅਪੋਜ਼ ਕਰ ਰਹੀਆਂ ਉਹਨਾਂ ਦੇ MPs ਵੀ ਹੈਗੇ, ਉਹਨਾਂ ਦੇ ਲਾਰਡਸ ਵੀ ਹੈਗੇ ਆ, ਉਹ ਸਾਰਾ ਲੋਬਿੰਗ ਪ੍ਰੈਸ਼ਰ ਕਰ ਰਹੇ ਹੈਗੇ। ਬਿਲਕੁਲ ਬਿਲਕੁਲ, ਇਸ ਕਰਕੇ ਵੀ ਗਵਰਨਮੈਂਟ ਡਿਲੇਇੰਗ ਟੈਕਟਿਕਸ ਕਰ ਰਹੀ ਹੈ। ਬਿਲਕੁਲ ਬਿਲਕੁਲ, ਇਹ ਐਬਸੋਲੂਟਲੀ ਇਟ ਇਜ਼ ਅ ਕੇਸ। ਜਿਹੜੀ ਮਾਈਨੋਰਿਟੀ ਵਿੱਚ ਮਾਈਨੋਰਿਟੀ ਹੋਣਾ ਆਪਣੇ ਆਪ 'ਚ ਬਹੁਤ ਹੀ ਡਿਫਿਕਲਟ ਕੰਮ ਹੈ, ਬਹੁਤ ਔਖਾ ਕੰਮ ਹੈ, ਕਿਉਂਕਿ ਇੱਕ ਤਾਂ ਪਹਿਲੇ ਜਿਹੜੇ ਏਸ਼ੀਅਨ ਸਾਊਥ ਏਸ਼ੀਅਨ ਮਾਈਨੋਰਿਟੀਜ਼ ਹੈ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਜਿਹੜੇ ਵੀ ਹੈਗੇ ਆ, ਉਹ ਮਾਈਨੋਰਿਟੀਜ਼ ਪਹਿਲੇ ਆਪਣੇ ਆਪ ਨੂੰ ਮਹਿਸੂਸ ਕਰਦੇ ਹੈ ਕਿ ਵੀ ਸਾਨੂੰ ਇਨਾਫ ਇਕੁਆਲਿਟੀ ਨਹੀਂ ਹੈਗੀ, ਔਰ ਲੇਕਿਨ ਉਹ ਰਿਲੀਜਨ ਦੇ ਹੁਣ ਨਾਮ 'ਤੇ ਅਪੋਜ਼ ਕਰ ਰਹੇ ਹੈ ਕਿ ਜਿਹੜੇ ਉਹਨਾਂ ਵਿੱਚ ਜਿਹੜੀਆਂ ਮਾਈਨੋਰਿਟੀਜ਼ ਹੈਗੀਆਂ ਜਿਨ੍ਹਾਂ ਨੂੰ ਡਿਸਕ੍ਰਿਮੀਨੇਸ਼ਨ ਫੇਸ ਕਰਨੀ ਪੈਂਦੀ ਹੈ, ਉਹ ਇਨਸਰਟ ਕਿ ਉਹ ਉਹਨਾਂ ਦੇ ਪੁਆਇੰਟ ਆਫ ਵਿਊ ਤੋਂ ਦੇਖਣ, ਉਹ ਉਹਨਾਂ ਨੂੰ ਆਪਣਾ ਦੁਸ਼ਮਣ ਮੰਨਦੇ ਆ, ਇਹ ਸ਼ਾਰਟ ਸਾਈਟਡਨੈਸ ਹੈ ਮੇਰੇ ਹਿਸਾਬ ਨਾਲ, ਕਿ ਜਿਹੜਾ ਕਿ ਰੀਅਲੀ ਸੀਰੀਅਸ ਬੰਦਾ ਜੋ ਇਨਸਾਨ ਚਾਹੁੰਦਾ ਹੈ ਕਿ ਇਕੁਆਲਿਟੀ ਹੋਵੇ ਜਿਹੜੀ ਆਪਣੀ ਸੋਸਾਇਟੀ ਵਿੱਚ, ਉਸ ਨੂੰ ਬਹੁਤ ਕੇਅਰਫੁਲੀ ਜਿਹੜੇ ਵੀ ਵਿਕਟਮਾਈਜ਼ ਹੁੰਦੇ ਆ ਲੋਕ, ਉਹਨਾਂ ਦੇ ਨਾਲ ਖੜਨਾ ਚਾਹੀਦਾ, ਉਹਨਾਂ ਨੂੰ ਇਸ ਗੱਲ ਦੀ ਫਿਕਰ ਨਹੀਂ ਕਰਨੀ ਚਾਹੀਦੀ ਕਿ ਐਜ਼ ਹਿੰਦੂਜ਼ ਜਾਂ ਐਜ਼ ਸਿੱਖਸ ਜਾਂ ਐਜ਼ ਜੈਨਸ ਔਰ ਐਜ਼ ਮੁਸਲਿਮਸ, ਜਿਹੜੇ ਵੀ ਉਹਨਾਂ ਦੀ ਰਿਲੀਜਨ, ਵੀ ਸਾਡੀ ਬਦਨਾਮੀ ਹੁੰਦੀ ਹੈ। ਇਹ ਜਿਹੜੀ ਐਟੀਟਿਊਡ ਹੈ ਨਾ ਕਿ ਆਪਣੀ ਕਮਿਊਨਿਟੀ ਵਿੱਚ ਜਿਹੜੀਆਂ ਪ੍ਰੋਬਲਮਸ ਹੈ ਉਹਨਾਂ ਨੂੰ ਡਿਸਕਸ ਕਰਕੇ ਸਾਡੀ ਬਦਨਾਮੀ ਹੁੰਦੀ ਹੈ, ਬੜਾ ਨੈਰੋ ਮਾਈਂਡਡ ਐਟੀਟਿਊਡ ਹੈ ਜੀ। ਹੁਣ ਇਹਦੇ ਵਿੱਚ ਇਹ ਹੁੰਦਾ ਵੀ ਹੁਣ ਸਾਰਾ ਆਪਣੀ ਜਿੰਨੀ ਕੁ ਆਪਣੀ ਡਿਸਕਸ਼ਨ ਹੋਈ ਹੈ, ਜਿੰਨਾ ਕੁ ਤੁਸੀਂ ਲੋਟਸ TV ਦੇ ਵਿਊਅਰਸ ਨੂੰ ਜਾਣਕਾਰੀ ਦਿੱਤੀ ਆ, ਇੱਥੋਂ ਲੱਗਦਾ ਆ ਵੀ ਇਹਦੀ ਇੰਪਲੀਮੈਂਟੇਸ਼ਨ ਦੇ ਚਾਂਸਿਸ ਬਹੁਤ ਘੱਟ ਆ, ਬਹੁਤ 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 ਰਿਮੋਟ ਚਾਂਸਿਸ ਹੈਗੇ ਆ, ਸਾਡੀ ਲੋਬਿੰਗ ਵੀ ਘੱਟ ਹੈਗੀ ਆ, ਉਹਨਾਂ ਦੀ ਲੋਬਿੰਗ ਵੀ ਜ਼ਿਆਦਾ ਹੈਗੀ ਆ। ਹੁਣ ਹੈਗਾ ਵੀ ਡਿਊਟੀ ਬਣਦੀ ਆ ਵੀ ਸਾਨੂੰ ਇਹਦੇ ਬਾਰੇ ਕੀ ਕਰਨਾ ਚਾਹੀਦਾ, ਸਾਡੀ ਕਮਿਊਨਿਟੀ ਨੂੰ, ਸਾਡੇ ਜਿਹੜੇ ਅਕੈਡਮਿਕ ਤੁਸੀਂ ਰਿਸਰਚ ਸਕਾਲਰ ਹੈਗੇ ਆ, ਇੱਦਾਂ ਦੇ ਜਿਹੜੇ ਪਰਸਨ ਪੜ੍ਹੇ ਲਿਖੇ ਹੈਗੇ ਆ, ਜਾਂ ਸਾਡੇ ਕਾਉਂਸਲਰ ਹੈਗੇ ਆ, ਜਾਂ ਔਰਗਨਾਈਜੇਸ਼ਨ ਸਾਡੀਆਂ ਹੈਗੀਆਂ, ਸਾਡੇ ਇੰਡੀਵਿਜੁਅਲ, ਉਹਨਾਂ ਨੂੰ ਕੀ ਕਰਨਾ ਚਾਹੀਦਾ ਇਹਦੇ ਬਾਰੇ? ਪਹਿਲੀ ਗੱਲ ਮੇਰੀ ਇਹਦੇ ਬਾਰੇ ਸੁਜੈਸ਼ਨ ਹੈ ਕਿ ਜਿਹੜਾ ਕਾਸਟ ਦੇ ਬੇਸਿਸ 'ਤੇ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਜੀ, ਉਸ ਨੂੰ ਇੱਕ ਯੂਨੀਵਰਸਲ ਪ੍ਰੋਬਲਮ ਮੰਨਣਾ ਚਾਹੀਦਾ। ਪਹਿਲੀ ਗੱਲ, ਇਹ ਸਿਰਫ ਸਾਡੀ ਆਪਣੀ ਪ੍ਰੋਬਲਮ ਨਹੀਂ ਹੈ, ਜੇ ਅਸੀਂ ਇਹ ਸੋਚੀਏ ਕਿ ਏਸ਼ੀਅਨ ਦੀ ਏਸ਼ੀਅਨ ਕਮਿਊਨਿਟੀ ਦੀ ਪ੍ਰੋਬਲਮ ਹੈ, ਇਸ ਕਰਕੇ ਸਿਰਫ ਉਹਨਾਂ ਥਾਵਾਂ 'ਤੇ ਜਿੱਥੇ ਕਿ ਏਸ਼ੀਅਨ ਮੈਜੋਰਿਟੀ ਵਿੱਚ ਹੈਗੇ ਹੈ, ਸਿਰਫ ਉਹਨਾਂ MPs ਨੂੰ ਲੋਬੀ ਕਰੋ ਕਿ ਜਿਹੜੇ ਕਿ ਸਾਡੇ ਜਿਨ੍ਹਾਂ ਨੂੰ ਸਾਡੀ ਵੋਟ ਦੀ ਲੋੜ ਹੈ, ਇਸ ਤੋਂ ਥੋੜ੍ਹਾ ਬਾਹਰ ਨਿਕਲਣਾ ਚਾਹੀਦਾ ਹੈ ਜੀ। ਇਹ ਮੇਰੀ ਪਰਸਨਲ ਵਿਊ ਹੈ, ਮੈਂ ਸੋਚਦੀ ਹਾਂ ਕਿ ਇਸ ਨੂੰ ਇਸ ਤਰ੍ਹਾਂ ਪ੍ਰੈਜੈਂਟ ਕਰਨਾ ਚਾਹੀਦਾ ਕਿ ਬਹੁਤ ਵੱਡਾ ਇਸ਼ੂ ਹੈ, ਇਹ ਸਿਰਫ ਇਸ਼ੂ ਸਾਡਾ ਹੀ ਨਹੀਂ ਹੈ, ਸਾਡਾ ਇੱਕ ਕਮਿਊਨਿਟੀ ਦਾ ਨਹੀਂ ਹੈ, ਇੱਕ ਕਮਿਊਨਿਟੀ ਦਾ ਨਹੀਂ ਹੈ, ਇਹ ਜਨਰਲੀ ਵੱਡਾ ਇਸ਼ੂ ਹੈ। ਇਸ ਕਰਕੇ ਜਿੱਥੇ ਵੀ ਹਿਊਮੈਨਿਟੀ ਦਾ ਇਸ਼ੂ, ਇਸ ਕਰਕੇ ਇਸ ਨੂੰ ਉਸੇ ਲੈਵਲ 'ਤੇ ਹਰ ਇੱਕ ਕੋਈ ਵੀ ਜਿਹੜੇ ਵੀ, ਫੋਰ ਐਗਜ਼ਾਮਪਲ, ਅਸੀਂ ਟ੍ਰੇਡ ਯੂਨੀਅਨਸ ਨਾਲ ਕਿਉਂ ਨਹੀਂ ਕਰਦੇ ਕੰਮ? ਟ੍ਰੇਡ ਯੂਨੀਅਨਸ ਨੂੰ, ਟ੍ਰੇਡ ਯੂਨੀਅਨ ਔਰਗਨਾਈਜੇਸ਼ਨ ਹੈਗੇ, ਉਹਨਾਂ ਨੂੰ ਸਾਨੂੰ ਅਪਰੋਚ ਕਰਨਾ ਚਾਹੀਦਾ, ਹਰ ਇੱਕ ਵਰਕ ਟ੍ਰੇਡ ਯੂਨੀਅਨ ਨੂੰ ਅਪਰੋਚ ਕਰਨਾ ਚਾਹੀਦਾ। ਤਾਂ ਇਹ ਜਿਹੜਾ ਕਾਸਟ ਡਿਸਕ੍ਰਿਮੀਨੇਸ਼ਨ ਦਾ ਇਸ਼ੂ ਹੈ, ਇਸ ਨੂੰ ਸਿਰਫ ਰਿਲੀਜਨ ਔਰ ਕਮਿਊਨਿਟੀ ਦੇ ਬੇਸਿਸ 'ਤੇ ਨਹੀਂ ਦੇਖਣਾ ਚਾਹੀਦਾ ਮੇਰੇ ਹਿਸਾਬ ਨਾਲ। ਉਹ ਨੈਰੋ ਹੋਣਾ ਉਸ, ਕਿਉਂਕਿ ਅਸੀਂ ਨੰਬਰ 'ਚ ਥੋੜ੍ਹੇ ਹੈਗੇ ਹਾਂ ਲੋਕ, ਔਰ ਸਿਰਫ ਉਹਨਾਂ ਗਰੁੱਪ ਨੂੰ ਅਪੀਲ ਕਰਨ ਨਾਲ ਅਸੀਂ ਬਹੁਤ ਸਾਰੇ MPs ਸਾਡੇ ਵਾਸਤੇ ਤੁਹਾਡੇ ਪੁਆਇੰਟ ਆਫ ਵਿਊ ਤੋਂ ਨਹੀਂ ਕਰਾਂਗੇ। ਇਸ ਕਰਕੇ ਜਿੰਨਾ ਤੁਸੀਂ ਬ੍ਰੌਡਲੀ ਇਸ ਗੱਲ ਨੂੰ ਬ੍ਰੌਡਲੀ ਪ੍ਰੈਜੈਂਟ ਕਰਾਂਗੇ ਐਜ਼ ਅ ਹਿਊਮਨ ਰਾਈਟਸ ਇਸ਼ੂ, ਜਿਹੜਾ ਕਿ ਐਜ਼ ਅ ਹਿਊਮਨ ਰਾਈਟਸ ਇਸ਼ੂ, ਇਹ ਹਰ ਇੱਕ ਬੰਦੇ ਵਾਸਤੇ ਇਹ ਇਸ਼ੂ ਹੋਣਾ ਚਾਹੀਦਾ ਹੈ। ਹਾਂ, ਐਂਡ ਸੋ ਵੀ ਹੈਵ ਟੂ, ਇਹਦੇ ਲਈ ਕੀ ਆਪਾਂ ਆਪਣੇ ਜਿਹੜੇ MPs ਹੈਗੇ ਉਹਨਾਂ ਨੂੰ ਕੋਈ ਲੈਟਰਸ ਪਾ ਸਕਦੇ ਆ, ਉਹਨਾਂ ਨੂੰ ਆਪਣੇ ਪ੍ਰੋਗਰਾਮਾਂ ਦੇ ਸੱਦ ਕੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਸਕਦੇ ਆ ਵੀ ਤੁਸੀਂ ਕਿਉਂ ਨਹੀਂ ਇਹਨੂੰ ਇੰਪਲੀਮੈਂਟੇਸ਼ਨ ਕਰਦੇ? ਜੀ। ਦੂਸਰੀ ਜਿਹੜੀ ਗੱਲ ਹੈ, ਇਸ ਵਾਰ ਵਾਰ ਜਿਹੜਾ ਇਸ਼ੂ ਰੇਜ਼ ਹੁੰਦਾ ਹੈ ਕਿ ਐਵੀਡੈਂਸ ਨਹੀਂ ਹੈ, ਉਹਦੇ ਵਿੱਚ ਵੀ ਮੈਂ ਸੋਚਦੀ ਕਿ ਕਿਉਂਕਿ ਗਵਰਨਮੈਂਟ ਨੇ ਆਪਣੀ ਹਾਲੇ ਫੀਜ਼ੀਬਿਲਟੀ ਰਿਪੋਰਟ ਨਹੀਂ ਕੀਤੀ, ਲੇਕਿਨ
ਆਪਣੇ ਲੈਵਲ ਤੇ ਜਿਹੜੀਆਂ ਆਰਗੇਨਾਈਜੇਸ਼ਨਸ ਇਹ ਡੇਟਾ ਕਲੈਕਟ ਕਰ ਸਕਦੀਆਂ ਤੁਹਾਡੇ ਪੁਆਇੰਟ ਆਫ ਵਿਊ ਤੋਂ, ਸੋ ਐਂਟੀ ਕਾਸਟ ਡਿਸਕ੍ਰਿਮੀਨੇਸ਼ਨ ਅਲਾਈਅੰਸ ਹੈਗੀ, ਐਸ ਸੀ ਡੀ ਏ ਹੈਗੀ, ਤੁਹਾਡੀ ਆਪਣੀ ਹੈਗੀ ਆ, ਤੁਹਾਡੀ ਆਪਣੀ ਆਰਗੇਨਾਈਜੇਸ਼ਨ ਜਿਹੜੀ, ਕਮੇਟੀ ਹੈ ਇਹ ਕਰ, ਹਾਂਜੀ ਹਾਂਜੀ, ਔਰ ਕਾਸਵਾਚ ਯੂਕੇ ਹੈਗੀ ਹੈ, ਜੀ ਦਲਿਤ ਸੋਲੀਡੈਰਿਟੀ ਨੈਟਵਰਕ ਹੈ, ਕਾਸਵਾ ਯੂਕੇ ਹੈ, ਡਾਕਟਰ ਅੰਬੇਡਕਰ ਮੈਮੋਰੀਅਲ ਕਮੇਟੀ ਹੈ, ਬਿਲਕੁਲ, ਫੈਬੋ ਹੈ, ਇਹ ਸਾਰੇ, ਹਾਂਜੀ ਇਹ ਸਾਰੇ ਆਰਗੇਨਾਈਜੇਸ਼ਨ ਜਿਹੜੀਆਂ ਹੈਗੀਆਂ, ਇਹ ਇਹਨਾਂ ਨੂੰ ਕੋਲ ਜੋ ਵੀ ਤੁਹਾਡਾ ਤੁਹਾਡੇ ਨਾਲ ਐਕਸਪੀਰੀਅੰਸ ਹੁੰਦਾ ਹੈ ਜਾਂ ਜੋ ਵੀ ਕੇਸ ਹੁੰਦਾ ਉਸ ਨੂੰ ਰਜਿਸਟਰ ਕਰਨਾ ਚਾਹੀਦਾ, ਉਹਨੂੰ ਦੱਸਣਾ ਚਾਹੀਦਾ, ਔਰ ਇਹ ਤੁਹਾਡਾ ਜ਼ਰੂਰੀ ਤਾਂ ਨਹੀਂ ਕਿ ਤੁਹਾਡਾ ਨਾਂ ਆਏਗਾ ਇਹਦੇ ਵਿੱਚ, ਪਰ ਜਿਹੜੀ ਗੱਲ ਹੈਗੀ ਤੁਹਾਡੀ ਉਹ ਨੋਟ ਹੋ ਜਾਏਗੀ, ਔਰ ਜੈਨੂਇਨਲੀ ਸਮਝ ਆਏਗੀ ਕਿ ਕੀ ਐਕਸਟੈਂਟ ਹੈ ਕੀ ਹੈ, ਹੈ ਨਾ, ਹਾਲਤ ਹਾਲੇ ਤੱਕ ਸਿਰਫ ਇੱਕ ਗਵਰਨਮੈਂਟ ਨੇ ਰਿਪੋਰਟ ਨਹੀਂ ਸਰ ਰਿਪੋਰਟ ਕੀਤੀ ਹੈ, ਔਰ ਬਾਕੀ ਅਸੀਂ ਲੋਕ ਕਰਦੇ, ਹੁਣ ਮੇਰੀ ਆਪਣੀ ਰਿਸਰਚ ਵਿੱਚ ਜਦੋਂ ਮੈਂ ਲੋਕਾਂ ਨਾਲ ਗੱਲਬਾਤ, ਬਹੁਤਾ ਸਾਰਾ ਮੇਰਾ ਜਿਹੜਾ ਕੰਮ ਹੈ ਉਹ ਪਰਸਨਲ ਜਿਹੜੇ ਇਸ਼ੂਜ਼ ਦੇ ਵਿੱਚ ਹੈਗਾ, ਸੋ ਬਹੁਤ ਸਾਰੇ ਮੈਂ ਕਈ ਲੋਕਾਂ ਨੂੰ ਇੰਟਰਵਿਊ ਕੀਤਾ ਜਿਨ੍ਹਾਂ ਨੇ ਇੰਟਰਕਾਸਟ ਮੈਰਿਜਸ ਕੀਤੀਆਂ, ਔਰ ਬੜੀਆਂ ਬੜੀਆਂ ਪੇਨਫੁਲ ਸਟੋਰੀਜ਼ ਹੁੰਦੀਆਂ, ਹਾਂ ਜੀ ਹਾਂ, ਔਰ ਬਹੁਤ ਪੇਨਫੁਲ ਸਟੋਰੀਜ਼ ਲੋਕ ਦੱਸਦੇ ਹੈ, ਔਰ ਲੇਕਿਨ ਡਾਇਰੈਕਟਲੀ ਜਿਹੜੀ ਪਰਸਨਲ ਲੈਵਲ 'ਤੇ ਜਿਹੜੀ ਕਾਸਟ ਡਿਸਕ੍ਰਿਮੀਨੇਸ਼ਨ ਹੁੰਦੀ ਹੈ ਉਹ ਡਾਇਰੈਕਟਲੀ ਇਕੁਆਲਿਟੀ ਐਕਟ ਦੇ ਅੰਡਰ ਕਵਰ ਨਹੀਂ ਹੁੰਦੀ, ਹਾਂ, ਲੇਕਿਨ ਫਿਰ ਵੀ ਉਸ 'ਤੇ ਵੀ ਕੰਮ ਕਰਨਾ ਜ਼ਰੂਰੀ ਹੈ, ਬਿਕੋਜ਼ ਮੇਰੇ ਹਿਸਾਬ ਨਾਲ ਪਰਸਨਲ ਔਰ ਜਿਹੜਾ ਪਬਲਿਕ ਹੈ ਉਹਦੇ ਵਿੱਚ ਡਿਵਾਈਡਿੰਗ ਲਾਈਨ ਇੰਨੀ ਸਟਰੋਂਗ ਨਹੀਂ ਹੈ, ਜੇ ਤੁਹਾਡੇ ਨਾਲ ਪਰਸਨਲੀ ਜੇ ਕਾਸਟ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਉਹਦਾ ਇਫੈਕਟ ਉਹਦਾ ਅਸਰ ਤੁਹਾਡੀ ਵਰਕ ਲਾਈਫ 'ਤੇ ਵੀ ਹੁੰਦਾ, ਬਿਲਕੁਲ, ਫੈਮਿਲੀ ਲਾਈਫ ਤੇ, ਵਰਕ ਫੈਮਿਲੀ, ਹਾਂ, ਵਰਕ ਲਾਈਫ ਤੇ ਵੀ ਹੁੰਦਾ, ਔਰ ਇਸ ਕਰਕੇ ਉਹ ਇਨਡਾਇਰੈਕਟਲੀ ਡਿਸਕ੍ਰਿਮੀਨੇਸ਼ਨ ਦਾ ਬੇਸਿਸ ਬਣ ਸਕਦੀ ਹੈ ਗੱਲ, ਹੈ ਨਾ, ਔਰ ਜਿਹੜਾ ਹੁਣ ਬੇਗਰਾਜ ਦਾ ਕੇਸ ਸੀਗਾ ਉਹ ਮੈਰਿਜ ਦਾ ਕੇਸ ਸੀਗਾ, ਲੇਕਿਨ ਉਹ ਵਰਕ ਵਿੱਚ ਆ ਗਿਆ ਕਿ ਉਹਨਾਂ ਦੇ ਇੰਪਲੋਇਰਸ ਹੈਗੇ ਆ ਜਿਹੜੇ ਵਿਜੇ ਬੇਗਰਾਜ ਦੇ, ਉਹਨਾਂ ਨੇ ਉਸ ਨੂੰ ਐਜ਼ ਅ ਡਿਸਕ੍ਰਿਮੀਨੇਟ ਤਰੀਕੇ ਨਾਲ, ਜਿਸ ਤਰ੍ਹਾਂ ਆਪਾਂ ਇਹਦੇ ਵਿੱਚ ਇੱਕ ਤਾਂ MP ਨੂੰ ਕਰ ਸਕਦੇ, ਪ੍ਰੈਸ਼ਰਾਈਜ਼ ਕਰ ਸਕਦੇ ਹਾਂ, ਇਸ ਤਰ੍ਹਾਂ ਕੋਈ ਫੇਕ ਹੋ ਸਕਦਾ ਵੀ ਆਪਾਂ ਨੂੰ ਕੋਈ ਇਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਡੈਮੋਨਸਟ੍ਰੇਸ਼ਨ ਕੀਤੀਆਂ ਪਾਰਲੀਮੈਂਟ ਦੇ, ਪ੍ਰਾਈਮ ਮਿਨਿਸਟਰ ਹਾਊਸ ਦੇ ਬਾਹਰ, ਇੱਦਾਂ ਵੀ ਕਰਨ ਦੀ ਲੋੜ ਪੈ ਸਕਦੀ ਹੈ ਨੀਅਰ ਫਿਊਚਰ, ਕੋਈ ਇੱਦਾਂ ਹੈ ਪਲਾਨ ਕੋਈ ਆਪਣਾ ਕੋਈ? ਇਹ ਤਾਂ ਆਰਗੇਨਾਈਜੇਸ਼ਨ ਤੇ ਡਿਪੈਂਡ ਕਰਦਾ ਹੈ, ਆਈ ਐਮ ਜਸਟ ਅ ਰਿਸਰਚਰ, ਜੇ ਮਤਲਬ ਕਿ ਆਰਗੇਨਾਈਜੇਸ਼ਨ ਦਾ ਹੋਏ ਤੁਸੀਂ ਸਮਝਦੇ ਵੀ ਕਿ ਸਾਨੂੰ ਲੋਡ ਪੈ ਸਕਦੀ ਹੈ, ਇਹ ਲਈ ਵੀ ਤਿਆਰ ਰਹਿਣਾ ਚਾਹੀਦਾ, ਹਾਂਜੀ ਬਿਲਕੁਲ ਰਹਿਣਾ ਚਾਹੀਦਾ, ਇਹ ਲਈ ਤਿਆਰ ਰਹਿਣਾ, ਬਿਲਕੁਲ ਰਹਿਣਾ ਚਾਹੀਦਾ, ਔਰ ਸਪੈਸ਼ਲੀ ਹੁਣ ਜਿਹੜੀ ਇਹ ਕੰਸਲਟੇਸ਼ਨ ਕਹਿ ਰਹੇ ਹਾਂ ਕਿ ਅਸੀਂ ਕਰਾਂਗੇ ਕਿ ਕਾਸਟ ਐਡ ਹੋਣੀ ਚਾਹੀਦੀ ਕਿ ਨਹੀਂ, ਕਿ ਐਗਜ਼ਿਸਟਿੰਗ ਲਾਅ ਸਫੀਸ਼ੀਐਂਟ ਹੈ ਜਾਂ ਨਹੀਂ, ਇਹ ਵੀ ਜਦੋਂ ਕੰਸਲਟੇਸ਼ਨ ਹੁੰਦੀ ਹੈ ਉਸ ਸਮੇਂ ਵੀ ਸਾਰਿਆਂ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲਣਾ ਚਾਹੀਦਾ। ਇਹ ਜਿਹੜੀ ਕੰਸਲਟੇਸ਼ਨ ਹੋਣੀ ਹੈ ਇਹ ਬਿਟਵੀਨ ਸਟੇਕ ਹੋਲਡਰ ਗਵਰਨਮੈਂਟ ਹੋਣੀ ਹੈ ਜਾਂ ਸਟੇਕ ਹੋਲਡਰ ਜਾਂ ਜਿਹੜੇ ਹੋਰ ਅਦਰ ਕਮਿਊਨਿਟੀਜ਼ ਹੋਰ ਅਪੋਜ਼ਿੰਗ ਉਹਨਾਂ ਦੇ ਵਿੱਚ ਹੋਣੀ ਕੰਸਲਟੇਸ਼ਨ? ਉਹ ਨਹੀਂ, ਗਵਰਨਮੈਂਟ ਤਾਂ ਪਬਲਿਕ ਡਾਕੂਮੈਂਟ ਇਸ਼ੂ ਕਰੇਗੀ, ਮੋਸਟ ਲਾਈਕਲੀ ਜਿੱਦਾਂ ਵੈਬਸਾਈਟ ਤੇ ਕਿਸੇ ਤੇ ਹੋਏਗਾ, ਔਰ ਕੋਈ ਵੀ ਬੰਦਾ ਉਹਦੇ ਵਿੱਚ ਜਾ ਕੇ ਆਪਣਾ ਦੱਸ ਸਕਦਾ, ਮਹਾਂਜੀ ਉਹਦਾਂ ਦੀ ਡਿਬੇਟ ਵੀ ਹੋ ਸਕਦੀ ਹੈ, ਮੀਟਿੰਗਸ ਵੀ ਹੋ ਸਕਦੀਆਂ ਸਟੇਕ ਹੋਲਡਰ ਦੀ, ਹਾਂ, ਵਾਂਸ ਇਟ ਇਜ਼ ਅਨਾਉਂਸਡ ਤਾਂ ਫਿਰ ਜ਼ਰੂਰ ਤੁਹਾਨੂੰ ਮੀਟਿੰਗ ਕਰਨੀ ਚਾਹੀਦੀ ਹੈ, ਬਿਲਕੁਲ ਕਰਨੀ ਚਾਹੀਦੀ ਹੈ, ਹਰ ਇੱਕ ਸ਼ਹਿਰ ਵਿੱਚ ਕਰਨੀ ਚਾਹੀਦੀ ਹੈ ਮੀਟਿੰਗ, ਤਾਂ ਕਿ ਜਿਹੜੀ ਵੀ ਟਰਮਸ ਆਫ ਕੰਸਲਟੇਸ਼ਨ ਹੈਗੀਆਂ ਉਹ ਤੁਹਾਨੂੰ ਕਲੀਅਰਲੀ ਲੋਕਾਂ ਨੂੰ ਸਮਝ ਆਏ ਕਿ ਵੀ ਕਿਸ ਬਾਰੇ ਸਾਨੂੰ ਪੁੱਛਿਆ ਜਾ ਰਿਹਾ। ਕਈ ਵਾਰ ਜਿਹੜੀ ਲੈਂਗੁਏਜ ਹੁੰਦੀ ਸਰਕਾਰੀ ਲੈਂਗੁਏਜ ਹੁੰਦੀ ਹੈ, ਇੰਨੀ ਕਲੀਅਰ ਨਹੀਂ ਹੁੰਦੀ, ਕਲੀਅਰ ਨਹੀਂ ਹੁੰਦੀ, ਇਸ ਕਰਕੇ ਜਦੋਂ ਵੀ ਅਨਾਊਂਸ ਹੋ ਜਾਏ, ਜਦੋਂ ਵੀ ਇਹ ਕੰਸਲਟੇਸ਼ਨ ਅਨਾਊਂਸ ਹੋ ਜਾਏ ਤਾਂ ਹਰ ਇੱਕ ਆਰਗਨਾਈਜੇਸ਼ਨ ਨੂੰ ਆਪਣੇ ਲੈਵਲ 'ਤੇ ਆਪਣੇ ਸ਼ਹਿਰ ਵਿੱਚ ਜ਼ਰੂਰ ਮੀਟਿੰਗਸ ਕਰਨੀਆਂ ਚਾਹੀਦੀਆਂ, ਔਰ ਤਿਆਰ ਰਹਿਣਾ ਚਾਹੀਦਾ ਇਹਦੇ ਬਾਰੇ ਕਿ ਇਹ ਮੀਟਿੰਗਸ, ਫਿਰ ਤੁਸੀਂ ਉਹਦੇ ਐਟ ਦੀ ਐਂਡ ਆਫ ਇਟ ਮੈਮੋਰੈਂਡਮ ਤੁਸੀਂ ਸਾਈਨ ਕਰ ਸਕਦੇ ਹੋ, ਆਪਣੇ MPs ਨੂੰ ਦੱਸ ਸਕਦੇ ਹੋ ਕਿ ਅਸੀਂ ਇਹਦੇ ਬਾਰੇ ਕੰਸਲਟੇਸ਼ਨ ਸਾਡੀ, ਅਸੀਂ ਇਹਦੇ ਬਾਰੇ ਇਹ ਸੋਚਦੇ ਹਾਂ। ਜਿਸ ਤਰ੍ਹਾਂ ਹੁਣ ਗਵਰਨਮੈਂਟ ਨੇ ਸੈਪਟੰਬਰ 16 ਦਾ ਅਨਾਊਂਸ ਕੀਤਾ ਵੀ ਅਸੀਂ ਕੰਸਲਟੇਸ਼ਨ ਟਰਮਸ ਕੰਡੀਸ਼ਨ ਰਿਲੀਜ਼ ਕਰਾਂਗੇ, ਪਰ 6 ਮਹੀਨੇ ਹੋ ਗਏ ਹਜੇ ਤੱਕ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ, ਹਾਂ, ਉਹਦੇ ਬਾਰੇ ਵੀ ਤਾਂ ਆਪਾਂ ਨੂੰ ਫਿਰ ਕੋਈ ਪ੍ਰੈਸ਼ਰਾਈਜ਼ ਗਵਰਨਮੈਂਟ ਨੂੰ ਕਰਨਾ ਚਾਹੀਦਾ ਵੀ ਇਹਦਾ ਕੋਈ ਟਾਈਮ ਲਿਮਿਟ ਹੈ ਗਵਰਨਮੈਂਟ ਦਾ, ਵੀ ਤੁਸੀਂ ਕਿੰਨੀ ਦੇਰ ਇਹ ਸਟੇਟਮੈਂਟ ਜਾਰੀ ਕਰਨੀ ਔਰ ਕਿੰਨੀ ਦੇਰ ਫਿਰ ਕੰਸਲਟੇਸ਼ਨ ਚੱਲਣੀ ਹੈ, ਕੋਈ ਟਾਈਮ ਫਰੇਮ ਹਾਲੇ ਕੁਛ ਨਹੀਂ, ਕੋਈ ਨਹੀਂ, ਹਾਂ, ਕੋਈ ਅਨਾਊਂਸਮੈਂਟ ਨਹੀਂ ਹੋਈ ਹੈ, ਮੇਰੇ ਖਿਆਲੇ 2 ਸਤੰਬਰ 2016 ਹੋਈ ਸੀਗੀ, ਹਾਂ ਹਾਂਜੀ, ਤਾਂ ਉਸ ਤੋਂ ਬਾਅਦ ਤਾਂ ਕੋਈ ਅਨਾਊਂਸਮੈਂਟ ਨਹੀਂ ਹੋਈ, ਪਰ ਹਾਊਸ ਆਫ ਕਾਮਨਸ ਵਿੱਚ ਜਾਂ ਹਾਊਸ ਆਫ ਲਾਰਡਸ ਵਿੱਚ ਵੀ ਸਵਾਲ, ਹਾਊਸ ਆਫ ਕਾਮਨਸ ਵਿੱਚ ਹੁੰਦੇ ਆ ਸਵਾਲ, ਕਦੀ ਕਦੀ ਲੋਕ ਰੇਜ਼ ਕਰਦੇ ਆ, ਹਾਂ ਹਾਂਜੀ ਰੇਜ਼ ਕਰਦੇ ਆ, ਲੇਕਿਨ ਦੋਨੋਂ ਪਾਸੇ ਹੀ ਹੁੰਦੇ ਆ, ਦੂਸਰੇ ਪਾਸੇ ਵੀ ਲੋਕ ਕਹਿੰਦੇ ਆ ਕਿ ਵੀ ਇਹ ਬੰਦ ਕਰੋ ਕਾਸਟ ਉਤਾਰੋ, ਔਰ ਹਾਂ ਹਾਂ ਹਾਂ, ਸੋ ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਜਿਹੜੇ ਲੋਕ ਸੋਚਦੇ ਹੈ ਕਿ ਕਾਸਟ ਡਿਸਕ੍ਰਿਮੀਨੇਸ਼ਨ ਇਹ ਪ੍ਰੋਬਲਮ ਹੈਗੀ ਹੈ, ਔਰ ਉਹ ਸੋਚਦੇ ਹੈ ਕਿ ਐਗਜ਼ਿਸਟਿੰਗ ਲਾਅ ਨਹੀਂ ਕਵਰ ਕਰਦਾ ਕਾਸਟ ਡਿਸਕ੍ਰਿਮੀਨੇਸ਼ਨ ਨੂੰ, ਉਹਨਾਂ ਨੂੰ ਹੁਣ ਬਹੁਤ ਜ਼ਰੂਰੀ ਹੈ ਕਿ ਉਹ ਸਾਰੇ ਇਕੱਠੇ ਬੈਠ ਕੇ ਇਸ ਬਾਰੇ ਗੱਲ ਕਰਨ ਕਿ ਤੁਹਾਡੇ ਨੈਕਸਟ ਸਟੈਪਸ ਕੀ ਹੈ, ਨੈਕਸਟ ਸਟੈਪ ਕੀ ਹੈ, ਕੀ ਹੋਣੇ ਚਾਹੀਦੇ, ਕੀ ਕੋਰਸ ਆਫ ਐਕਸ਼ਨ ਹੋਣਾ ਚਾਹੀਦਾ, ਹਾਂ ਬਿਲਕੁਲ, ਹਾਂਜੀ।
ਕਾਫੀ ਮਸਲਾ ਸੀਰੀਅਸ ਹੈਗਾ, ਹਾਲਾਂਕਿ ਅਸੀਂ ਸਮਝਦੇ ਹਾਂ ਵੀ ਪਾਸ ਹੋ ਗਿਆ ਆ, ਆਮ ਲੋਕ ਇਹ ਸਮਝਦੇ ਵੀ ਬਿੱਲ ਪਾਸ ਹੋ ਗਿਆ ਆ, ਹੁਣ ਤਾਂ ਲਾਗੂ ਹੀ ਕਰਨਾ, ਹਾਂ ਪਰ ਉਹ ਤਾਂ ਬਹੁਤ ਪਿੱਛੇ ਜਾ ਜੀ ਚੁੱਕਾ, ਜੀ ਉਹਦੇ ਬਿਲਕੁਲ ਬਿਲਕੁਲ ਇਹ ਕੁਛ ਵੀ ਨਹੀਂ ਹੈਗਾ ਉਹਦੇ ਵਿੱਚ, ਜੀ ਐਟ ਦ ਮੋਮੈਂਟ ਸਿਰਫ ਇਹ ਕਹਿ ਲਓ ਕਿ ਇੱਕ ਪ੍ਰੋਮਿਸ ਕੀਤਾ ਗਿਆ ਪ੍ਰੋਮਿਸ ਸੀ ਹੈ ਤਾਂ, ਔਰ ਉਹ ਪ੍ਰੋਮਿਸ ਸੀਗਾ ਕਿ ਹੋਣਾ ਚਾਹੀਦੀ ਇਹ ਪ੍ਰੋਮਿਸ ਵੀ ਬਿੱਲ ਹੋਣੀ ਚਾਹੀਦੀ, ਪੋਲੀਟੀਸ਼ੀਅਨ ਵੱਲੋਂ, ਗਵਰਨਮੈਂਟ ਵੱਲੋਂ, ਹਾਂ ਬਲਕਿ ਇਹਨਾਂ ਦਾ ਪ੍ਰੋਮਿਸ ਕਦੇ ਵੀ ਰਿਲਾਈ ਨਹੀਂ ਹੁੰਦਾ ਨਹੀਂ ਹੁੰਦਾ, ਪੋਲੀਟੀਸ਼ੀਅਨ ਦਾ ਜਿੱਦਾਂ ਹਾਂ ਹਾਂ ਗਵਰਨਮੈਂਟ ਦਾ ਕਰਕੇ, ਬਿਲਕੁਲ ਤੇ ਜਿੰਨੀ ਬਿਲਕੁਲ ਦੇਰ ਸਾਈਨ ਨਹੀਂ ਹੋ ਜਾਂਦਾ ਹਾਂ ਉਨੀ ਦੇਰ ਇਹਨਾਂ ਦਾ ਕੋਈ ਨਹੀਂ ਹੋ ਵਿਸ਼ਵਾਸ ਨਹੀਂ ਸਕਦਾ, ਹੈਗਾ ਕੋਈ, ਹਾਂ ਬਿਲਕੁਲ ਨਹੀਂ ਹੋ ਸਕਦਾ। ਸੋ ਇਸ ਕਰਕੇ ਅਗੇਨ ਆਈ ਮੀਨ ਇਹੀ ਕਿਹਾ ਜਾ ਸਕਦਾ, ਮੈਂ ਵੀ ਸੋਚਦੀ ਹਾਂ ਕਿ ਇਸ ਗੱਲ 'ਤੇ ਵਿਸ਼ੇ 'ਤੇ ਬੜੇ ਤਰੀਕੇ ਹੈਗੇ ਆ ਸਾਹਮਣੇ ਲਿਆਉਣ ਦੇ। ਪਿੱਛੇ ਇੱਕ ਡਾਕੂਮੈਂਟਰੀ ਵੀ ਕਿਸੇ ਨੇ ਬਣਾਈ ਸੀਗੀ, ਸਿਕਸ ਸਿੰਸ ਸਮੈਦਿਕ, ਇੰਟਰਸਟਿੰਗ ਡਾਕੂਮੈਂਟਰੀ ਉਹ ਸੀਗੀ ਤਾਂ ਕਿ ਕਦੋਂ ਜਦੋਂ ਆਏ ਵਰਕਰਸ ਪਹਿਲੇ ਫਰੋਮ ਇੰਡੀਆ, ਹਾਂ ਕਿਸ ਤਰ੍ਹਾਂ ਆਏ, ਪਰ ਉਹਦੇ ਵਿੱਚ ਇੱਕ ਬੜਾ ਇੰਟਰਸਟਿੰਗ ਸੀਨ ਸੀਗਾ। ਅਖੀਰ ਵਿੱਚ ਉਹਨਾਂ ਨੇ ਇੱਕ ਮੈਰਿਜ ਦਾ ਉਸ ਬੰਦੇ ਨੇ ਬਲੀ ਦੋਸਾਂ ਉਹਨੇ ਦਿਖਾਈ ਜਿਹੜੀ ਕਿ ਇੰਟਰਕਾਸਟ ਮੈਰਿਜ ਸੀਗੀ, ਔਰ ਉਸ ਵਿੱਚ ਇਸ ਕਿ ਉਹਨੇ ਦੱਸਿਆ, ਉਹਨੇ ਮੈਨੂੰ ਬਾਅਦ 'ਚ ਦੱਸਿਆ, ਮੈਂ ਉਹਨੂੰ ਇੰਟਰਵਿਊ ਕੀਤਾ, ਉਹਨੇ ਬਾਅਦ 'ਚ ਦੱਸਿਆ ਕਿ ਉਹਨੇ ਕਈ ਕਈ ਜਗ੍ਹਾ ਕੋਸ਼ਿਸ਼ ਕੀਤੀ ਸੀਗੀ ਔਰਗਨਾਈਜ਼ ਉਹਨਾਂ ਨੇ ਮੈਰਿਜ ਕਰਨ ਦੀ, ਪਰ ਰਿਫਿਊਜ਼ ਹੋ ਗਈ ਸੀ, ਲੋਕਾਂ ਲੋਕ ਨਹੀਂ ਚਾਹੁੰਦੇ ਸੀ। ਹਾਂ ਅਲਟੀਮੇਟਲੀ ਉਹ ਲੋਕਲ ਹੈਂਡਵਰਤ ਵਿੱਚ ਸ਼ਾਇਦ ਕੋਈ ਗੁਰੂ ਰਵਿਦਾਸ ਭਵਨ, ਹੁਣ ਉੱਥੇ ਉਹਨਾਂ ਦਾ ਵਿਆਹ ਹੋਇਆ, ਤਾਂ ਉਹ ਇੰਟਰਕਾਸਟ ਸੀਗੀ ਮੈਰਿਜ ਸੀਗੀ, ਐਂਡ ਉਹ ਹੁਣ ਉਹ ਬੜੀ ਬੋਲਡ ਗੱਲ ਸੀ ਕਿ ਉਸਨੇ ਉਹ ਦਿਖਾਤੀ ਦਿਖਾਤੀ ਉਸਦੇ ਬਾਰੇ ਉਹਨੂੰ ਕ੍ਰਿਟਿਸਿਜ਼ਮ ਵੀ ਹੋਇਆ, ਉਹਨੇ ਦਿਖਾਈ ਵੀ ਇੱਦਾਂ ਕਿ ਉਹ ਗੁਰੂ ਗ੍ਰੰਥ ਸਾਹਿਬ ਨਾਲ ਹੋ ਰਿਹਾ ਵਿਆਹ, ਪਰ ਇੰਟਰਕਾਸਟ ਹੈਗਾ, ਔਰ ਤੁਹਾਨੂੰ ਸ਼ਾਇਦ ਤੁਹਾਨੂੰ ਪਤਾ ਹੀ ਹੋਣਾ ਇਸ ਬਾਰੇ ਹੋ ਰਹੀ ਹੈ ਗੱਲਬਾਤ ਕਿ ਗੁਰੂ ਗ੍ਰੰਥ ਸਾਹਿਬ ਨਾਲ ਆਨੰਦ ਕਾਰਜ ਸਿਰਫ ਦੋ ਸਿੱਖਾਂ ਦਾ ਹੋਣਾ ਚਾਹੀਦਾ, ਕੌਰ ਹਾਂ ਤੇ ਸਿੰਘ ਲੱਗਿਆ ਹੋਵੇ, ਹੋਰ ਪਰ ਇਹ ਕਰ ਕੇਸ ਨਹੀਂ ਸੀ ਇੱਦਾਂ, ਹੈ ਨਾ। ਸੋ ਉਹਨੇ ਬੜੀ ਬੋਲਡਲੀ ਦਿਖਾਤਾ। ਇਸ ਤਰ੍ਹਾਂ ਮੈਂ ਸੋਚਦੀ ਹਾਂ ਕਿ ਬੜੇ ਹੋਰ ਤਰੀਕੇ ਹੈ, ਲੋਕ ਕੋਈ ਕਵਿਤਾ ਵੀ ਲਿਖਦੇ ਹੈ, ਕੋਈ ਕੋਈ ਪਲੇਅ ਵੀ ਕਰਦੇ ਹੈ, ਹਾਲ ਤੱਕ ਮੇਰੇ ਖਿਆਲ ਇੱਕੋ ਹੀ ਹੋਇਆ। ਹਾਂ ਇਹ ਬੜੇ ਅਲੱਗ ਅਲੱਗ ਤਰੀਕੇ ਹੈ ਜਿਸ ਨਾਲ ਕਾਸਟ ਦੇ ਬੇਸਿਸ 'ਤੇ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਜਾਂ ਕਿਸੇ ਨੂੰ ਕੋਈ ਦੁੱਖ ਹੈ ਜਾਂ ਜਿਸ ਨਾਲ ਜੋ ਕੁਛ ਹੋਇਆ ਉਹ ਇਨਸਾਨ ਸ਼ੇਅਰ ਕਰ ਸਕਦਾ। ਇਹ ਜ਼ਰੂਰੀ ਨਹੀਂ ਹੈ ਕਿ ਸਿਰਫ ਪੋਲੀਟਿਕਸ ਔਰ ਇਹਦੇ ਥਰੂ ਹੀ ਇਹ ਤਰੀਕਾ ਹੈਗਾ, ਇਹ ਵੀ ਐਜੂਕੇਟ ਕਰਨ ਦੀ ਲੋੜ ਹੈਗੀ ਹੈ। ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਪ੍ਰੋਫੈਸਰ ਹੈਗੇ ਹੋ ਯੂਨੀਵਰਸਿਟੀ, ਇੰਨੇ ਸਾਲ ਤੋਂ ਪੜ੍ਹਾਉਂਦੇ, ਇਸ ਤਰ੍ਹਾਂ ਦੇ ਆਪਣੇ ਆਪਣੇ ਬਹੁਜਨ ਸਮਾਜ ਦੇ ਵਿੱਚ ਐਕਡੈਮਿਕ ਦਾ ਕੋਈ ਐਸਾ ਵੀ ਗਰੁੱਪ ਹੈਗਾ ਜਿਹੜਾ ਲੋਕਾਂ ਨੂੰ ਇਹਦਾ ਅਵੇਅਰ ਕਰੇ, ਕੋਈ ਇੱਦਾਂ ਦੀ ਰਿਸਰਚ ਜਾਂ ਲੋਕਾਂ ਦੇ ਵਿੱਚ ਤੁਸੀਂ ਵੀ ਜਾ ਕੇ ਕੋਈ ਇੱਦਾਂ ਦਾ ਜਿੱਦਾਂ ਤੁਹਾਡਾ ਯੂਨੀਵਰਸਿਟੀ ਦੇ ਵਿੱਚ ਜਾਂ ਯੂਕੇ ਲੈਵਲ 'ਤੇ ਕੋਈ ਐਸਾ ਗਰੁੱਪ ਹੈ ਵੀ ਜਿਹੜਾ ਯੂਨੋ ਤੱਕ ਜਾਂ ਯੂਰੋਪੀਅਨ ਪਾਰਲੀਮੈਂਟ ਤੋਂ ਕੋਈ ਅਪਰੋਚ ਕਰਦਾ ਹੋਵੇ? ਨਹੀਂ ਇਸ ਤਰ੍ਹਾਂ ਦਾ ਕੋਈ ਗਰੁੱਪ ਨਹੀਂ ਹੈ, ਲੇਕਿਨ ਇੰਡੀਪੈਂਡੈਂਟ ਆਪਣੇ ਆਪਣੇ ਲੈਵਲ 'ਤੇ ਕਰ ਰਹੇ, ਆਪਣੇ ਆਪਣੇ ਲੈਵਲ 'ਤੇ ਅਸੀਂ, ਫੋਰ ਐਗਜ਼ਾਮਪਲ ਮੈਂ ਆਪਣੇ ਕੋਰਸਿਸ ਵਿੱਚ, ਮੇਰਾ ਇੱਕ ਕੋਰਸ ਹੈਗਾ ਸੈਲਫ ਐਂਡ ਅਦਰ ਡਿਮਾਂਡਸ ਆਫ ਸੋਸ਼ਲ ਜਸਟਿਸ, ਫਾਈਨਲ ਈਅਰ ਦਾ ਇੱਕ ਮੋਡਿਊਲ ਹੈਗਾ, ਉਹਦੇ ਵਿੱਚ ਮੈਂ ਬਾਬਾ ਸਾਹਿਬ ਅੰਬੇਦਕਰ ਦੀ ਰਾਈਟਿੰਗ ਪੜ੍ਹਾਉਂਦੀ ਹਾਂ, ਹੈ ਨਾ। ਸੋ ਔਰ ਇਸ ਤਰ੍ਹਾਂ ਇਸ ਉਹ ਇਹ ਫਿਰ ਮੌਕਾ ਮਿਲਦਾ ਹੈ ਕਿ ਤੁਸੀਂ ਡਿਸਕਸ ਕਰ ਸਕਦੇ, ਪ੍ਰੋਪਰਲੀ ਡਿਸਕਸ ਕਰ ਸਕਦੇ ਹਾਂ। ਮੈਂ ਉਹਨਾਂ ਦੀ ਸੋਸ਼ਲ ਫਿਲਾਸਫੀ ਕੀ ਹੈ, ਕਿਉਂ ਉਹ ਉਹਨਾਂ ਨੇ ਇਸ ਤਰ੍ਹਾਂ ਇੰਨਾ ਕੁਛ ਲਿਖਿਆ ਇਹਦੇ ਖਿਲਾਫ, ਹੈ ਨਾ, ਔਰ ਇਹ ਪ੍ਰੋਬਲਮ ਕੀ ਹੈ। ਇਹ ਐਜ਼ ਐਨ ਅਕੈਡਮਿਕ ਜਾਂ ਮੈਂ ਫਿਲਾਸਫੀ ਪੜ੍ਹਾਉਣੀ ਹੈ, ਮੈਨੂੰ ਇਹ ਓਪਰਚੁਨਿਟੀ ਹੈ ਕਿ ਮੈਂ ਪੜ੍ਹਾ ਸਕਦੀ ਹਾਂ। ਇਸ ਤਰ੍ਹਾਂ ਹੀ ਜਿਹੜੇ ਹੋਰ ਲੋਕ ਹੈ ਜਿਹੜੇ ਸਾਡੇ ਨਾਲ ਕੋਰਸ ਸੀਗੇ, ਹਾਂਜੀ, ਕੋਈ ਸੋਸ਼ਲ ਐਂਥਰੋਪੋਲੋਜੀ 'ਚ ਹੈ, ਕੋਈ ਲਾਅ ਵਿੱਚ ਹੈ, ਔਰ ਉਹ ਆਪਣੇ ਆਪਣੇ ਡਿਪਾਰਟਮੈਂਟਸ ਵਿੱਚ ਜੀ ਕਰ ਰਹੇ ਹੈਗੇ ਹੈ। ਔਰ ਮੈਂ ਤਾਂ ਇਹੀ ਕਹਿ ਸਕਦੀ ਹਾਂ ਕਿ ਹਰ ਇਨਸਾਨ ਦੀ ਜਿਹੜੀ ਵੀ ਲੋਕੇਸ਼ਨ ਹੈ, ਉਸ ਲੋਕੇਸ਼ਨ 'ਤੇ ਉਹਨੂੰ ਜੋ ਵੀ ਮੌਕਾ ਮਿਲਦਾ ਹੈ, ਜਿਸ ਤਰ੍ਹਾਂ ਵੀ ਮੌਕਾ ਮਿਲਦਾ ਉਹਨੂੰ ਉਹ ਕਰਨਾ ਚਾਹੀਦਾ ਹੈ, ਕਲੈਕਟਿਵਲੀ ਵੀ ਤਾਂ ਜੀ, ਹਾਂ ਬਿਲਕੁਲ, ਇੰਡੀਵਿਜੁਅਲੀ ਵੀ ਔਰ ਕਲੈਕਟਿਵਲੀ ਵੀ ਕਰਨੀ ਚਾਹੀਦੀ ਹੈ। ਹਾਂ ਬਹੁਤ ਅੱਛੀ ਗੱਲ, ਥੈਂਕ ਯੂ ਡਾਕਟਰ ਮੀਨਾ ਜੀ, ਬਹੁਤ ਤੁਸੀਂ ਡਿਟੇਲ ਦੱਸਿਆ ਹੈਗਾ। ਕੁਛ ਹੋਰ ਪਿਆਰੇ ਦਰਸ਼ਕੋ, ਟਾਈਮ ਫਿਰ ਹੁਣ ਫਿਨਿਸ਼ ਹੋਣ ਵਾਲਾ ਹੀ ਹੈਗਾ। ਜਸਵੀਰ ਕਰਡੇ ਜੀ ਫੋਨ ਕਰ ਰਹੇ ਹੈਗੇ ਆ, ਸ਼ਾਦੀ ਸੱਲਨ ਜੀ ਦੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਆ, ਡਾਕਟਰ ਮੀਨਾ ਜੀ ਦਾ ਧੰਨਵਾਦ ਕਰਦੇ ਹੈਗੇ ਆ। ਪ੍ਰੇਮ ਮਾਨ ਜੀ ਲੰਡਨ ਤੋਂ ਸਾਡੇ ਸਾਥੀ ਪ੍ਰੋਗਰਾਮ ਦੇਖ ਰਹੇ ਹੈਗੇ ਆ, ਡਾਕਟਰ ਮੀਨਾ ਜੀ ਦਾ ਵੈਲਕਮ ਕਰਦੇ ਆ, ਧੰਨਵਾਦ ਕਰਦੇ ਆ, ਔਰ ਸ਼ਾਦੀ ਸੱਲਨ ਜੀ ਨੂੰ ਵਧਾਈਆਂ ਦਿੰਦੇ ਹੈਗੇ ਆ। ਬੀ ਡੀ ਸੁੰਦਰ ਜੀ ਸਾਡੇ ਸਾਥੀ ਨੋਰਵੇ ਤੋਂ ਫੋਨ ਕਰਦੇ ਹੈਗੇ ਆ, ਬਹੁਤ ਸੁੰਦਰ ਸਾਹਿਬ ਸਾਡਾ ਸਾਥ ਦਿੰਦੇ ਆ। ਬੀ ਡੀ ਸੁੰਦਰ ਜੀ, ਜਿਸ ਤਰ੍ਹਾਂ ਅਨਾਊਂਸਮੈਂਟ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ 1 April ਦਾ ਪ੍ਰੋਗਰਾਮ ਹੈਗਾ, ਉਹ 'ਤੇ ਤੁਸੀਂ ਜ਼ਰੂਰ ਆਉਣ ਦੀ ਕੋਸ਼ਿਸ਼ ਕਰੋ, ਤੁਹਾਡਾ ਬਹੁਤ ਸਹਿਯੋਗ ਆ, ਅਸੀਂ ਸਾਰੇ ਸਾਡੇ ਮੈਂਬਰ ਤੁਹਾਨੂੰ ਮਿਲਣਾ ਵੀ ਚਾਹੁੰਦੇ ਹੈਗੇ, ਗੱਲਬਾਤ ਕਰਨਾ ਚਾਹੁੰਦੇ ਆ, ਤਾਂ ਤੁਸੀਂ ਜ਼ਰੂਰ ਪ੍ਰੋਗਰਾਮ ਬਣਾਓ। ਅਗਰ ਹੋ ਸਕਦਾ ਹੈਗਾ ਤਾਂ ਬੱਚਿਆਂ ਨੂੰ ਫੈਮਿਲੀ ਨੂੰ ਨਾਲ ਲੈ ਕੇ, ਤੁਹਾਨੂੰ ਸਪੈਸ਼ਲੀ ਰਿਕੁਐਸਟ ਕਰਦੇ ਹਾਂ ਸੁੰਦਰ ਸਾਹਿਬ,
ਵੀ ਪਹਿਲੀ ਆਪਣੀ ਚੈਰਿਟੀ ਪ੍ਰੋਗਰਾਮ ਵਿੱਚ ਜ਼ਰੂਰ ਤੁਸੀਂ ਆਓ, ਨਾਲੇ ਸਾਡਾ ਸਟੂਡੀਓ ਦੇਖੋ, ਪ੍ਰੋਗਰਾਮ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਧੰਨਵਾਦ ਤੁਹਾਡਾ ਫੋਨ ਕਰਨ ਦਾ। ਧਰਮਪਾਲ ਬੰਗੜ ਜੀ ਟੈਲਫੋਰਡ ਤੋਂ ਫੋਨ ਕਰਦੇ ਹੈਗੇ ਆ ਔਰ ਸਲਨ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹੈਗੇ ਆ। ਸੋ ਪਿਆਰੇ ਦਰਸ਼ਕੋ, ਸਾਡਾ ਪ੍ਰੋਗਰਾਮ ਨੀਅਰਲੀ ਫਿਨਿਸ਼ ਹੈਗਾ, ਟਾਈਮ 1-2 ਮਿੰਟ ਹੀ ਰਹਿ ਗਏ ਹੈਗੇ ਆ। ਫਿਰ ਇਹ ਅਨਾਊਂਸਮੈਂਟ ਕਰਦੀ ਹੈ, ਬੇਨਤੀ ਕਰਦੇ ਹੈਗੇ ਹਾਂ, ਜੋ ਸਾਡਾ ਚੈਰਿਟੀ ਸ਼ੋਅ ਹੈਗਾ ਉਹ ਉਹਦੇ ਉਹਨੂੰ ਕਾਮਯਾਬ ਬਣਾਉਣ ਤੁਹਾਡਾ ਸਹਿਯੋਗ ਚਾਹੀਦਾ ਹੈਗਾ। ਲੋਟਸ ਟੀਵੀ ਨੂੰ 1 ਸਾਲ ਹੋ ਗਿਆ ਹੈਗਾ, 20 ਮਾਰਚ ਨੂੰ ਅਸੀਂ ਸ਼ੁਰੂ ਕੀਤਾ ਸੀਗਾ, ਤਾਂ ਉਹ ਇੱਕ ਉਸੇ ਖੁਸ਼ੀ ਦੇ ਵਿੱਚ ਡਾਕਟਰ ਅੰਬੇਡਕਰ ਮੈਮੋਰੀਅਲ ਕਮੇਟੀ ਵੱਲੋਂ ਫੰਡ ਰੇਜ਼ਿੰਗ ਫੰਕਸ਼ਨ ਰੱਖਿਆ ਗਿਆ। ਚੈਰਿਟੀ ਸ਼ੋਅ 7 ਵਜੇ ਸ਼ਾਮ ਨੂੰ 1 ਅਪ੍ਰੈਲ ਨੂੰ ਰੋਇਲ ਬੈਂਕਟਿੰਗ ਹਾਲ ਦੇ ਵਿੱਚ ਵੁਲਹੈਂਪਟਨ ਵਿਖੇ। ਸਾਰਾ ਪੋਸਟਰ ਅਸੀਂ ਭੇਜ ਦਾਂਗੇ, ਟਿਕਟਾਂ ਵੀ ਛਪ ਗਈਆਂ। £20 ਜਿਹੜੇ ਟਿਕਟ ਦਾ ਪ੍ਰਾਈਸ ਹੈਗਾ, ਔਰ ਚਿਲਡਰਨ ਅੰਡਰ 10 ਉਹਨਾਂ ਦੀ ਐਂਟਰੀ ਫਰੀ ਹੈਗੀ ਆ। ਉੱਥੇ 3-course meal ਦਿੱਤਾ ਜਾਏਗਾ, ਖੂਬ ਐਂਟਰਟੇਨਮੈਂਟ ਹੋਏਗੀ ਜਿਸ ਤਰ੍ਹਾਂ ਮੈਂ ਸਾਰਾ ਦੱਸਿਆ। ਇਸ ਪ੍ਰੋਗਰਾਮ ਦੇ ਜੋ ਸਪੋਂਸਰ ਹੈਗੇ ਆ, ਪੰਜਾਬ ਟੈਲੀਗ੍ਰਾਫ, ਜੀ ਸੀ ਬਿਲਡਰਸ, ਸਮਾਜ ਵੀਕਲੀ, ਹਾਰਡੇ ਏ ਸੀ ਅਕਾਊਂਟਸ, BSP ਸਪੋਰਟਰ UK, Knight Inn, ਮਾਲ ਸਾਹਿਬ ਵੀ ਉਹਨਾਂ ਦੀ ਕੰਪਨੀ ਸਪੋਂਸਰ ਕਰ ਰਹੀ ਹੈ, ਦੀ ਜੱਸਲ ਦੀ ਜੱਸਲ ਸਟੂਡੀਓ ਸਪੋਂਸਰ ਕਰ ਰਿਹਾ ਹੈ, ਹੋਰ ਕਾਫੀ ਜਿਹੜੀਆਂ ਸਾਥੀ ਸਪੋਂਸਰ ਕਰ ਰਹੇ ਆ, ਯੋਗਦਾਨ ਦੇ ਰਿਹਾ ਗਿਆ। ਅੰਤ ਦੇ ਵਿੱਚ ਡਾਕਟਰ ਸਾਹਿਬ ਇੱਕ ਵਾਰੀ ਫਿਰ 1 ਮਿੰਟ ਲਈ ਤੁਸੀਂ ਆਪਣੇ ਕੋਲ 1 ਮਿੰਟ ਹੈ, ਉਸ ਦੇ ਵਿੱਚ ਅੱਜ ਲੋਟਸ ਟੀਵੀ ਦੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਅੱਧੇ ਮਿੰਟ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਇਸ ਸਾਰੇ ਮਾਮਲੇ ਬਾਰੇ ਆਪਣੇ ਆਪ ਨੂੰ ਐਜੂਕੇਟ ਕਰਨ ਦੀ ਬਹੁਤ ਜ਼ਰੂਰਤ ਹੈ। ਅਫਕੋਰਸ ਇਹ ਤੁਹਾਨੂੰ ਇਹ ਜਿਹੜੀ ਸਾਡੀਆਂ ਕਾਸਟ ਇਨ ਬ੍ਰਿਟਨ ਰਿਪੋਰਟਸ ਹੈਗੀਆਂ ਅਵੇਲੇਬਲ ਹੈਗੀਆਂ ਇਕੁਆਲਿਟੀ ਹਿਊਮਨ ਰਾਈਟਸ ਕਮਿਸ਼ਨ ਦੀ ਵੈਬਸਾਈਟ 'ਤੇ, ਇਹ ਤੁਸੀਂ ਪੜ੍ਹ ਵੀ ਸਕਦੇ ਹੈ ਔਰ ਕਾਫੀ ਲੰਬੀਆਂ ਹੈਗੀਆਂ ਪਰ। ਔਰ ਜੇ ਤੁਸੀਂ ਡਾਇਰੈਕਟਲੀ ਮੈਨੂੰ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੈ ਤਾਂ ਯੂ ਆਰ ਮੋਸਟ ਵੈਲਕਮ। ਮੇਰੀ ਈਮੇਲ ਐਡਰੈਸ ਹੈਗਾ ਜਿਹੜਾ ਯੂਨੀਵਰਸਿਟੀ ਆਫ ਵੁਲਵਰਹੈਂਪਟਨ ਦੇ ਵੈਬਸਾਈਟ 'ਤੇ ਅਵੇਲੇਬਲ ਹੈਗਾ, ਮੀਨਾ ਟਾਂਡਾ। ਜੇ ਤੁਸੀਂ ਪਾਓਗੇ ਲੱਭ ਲਓਗੇ ਤੁਸੀਂ ਮੈਨੂੰ ਈਜ਼ਿਲੀ, ਔਰ ਬਿਰਦੀ ਜੀ ਵੀ ਤੁਹਾਨੂੰ ਦੱਸ ਦੇਣਗੇ ਜ਼ਰੂਰ ਲੋਟਸ ਟੀਵੀ ਤੋਂ ਵੀ ਤੁਸੀਂ ਕੰਟੈਕਟ ਲੈ ਸਕਦੇ ਜੀ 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 ਔਰ ਜਦੋਂ ਵੀ ਤੁਸੀਂ ਚਾਹੋ ਮੇਰੇ ਨਾਲ ਗੱਲ ਕਰਨਾ ਆਪਣੇ ਕਿਸੇ ਐਕਸਪੀਰੀਅੰਸ ਬਾਰੇ ਵੀ। ਡਾਕਟਰ ਮੋਸਟ ਵੈਲਕਮ ਜੀ, ਆਪ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ। ਬਹੁਤ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਸਟੂਡੀਓ ਵਿੱਚ ਲੋਟਸ ਟੀਵੀ 'ਚ ਆਏ ਹੈਗੇ ਆ। ਉਮੀਦ ਕਰਦੇ ਹਾਂ ਕਿ ਵੀ ਗਾਂਹ ਤੋਂ ਵੀ ਕੋਈ ਇੱਦਾਂ ਦਾ ਪ੍ਰੋਗਰਾਮ ਟਾਈਮ ਟੂ ਟਾਈਮ ਤੁਸੀਂ ਆਪ ਟਾਈਮ ਤੋਂ ਆਉਂਦੇ ਰਹੋ ਲੋਟਸ ਟੀਵੀ। ਸਾਡਾ ਅਸੀਂ ਤੁਹਾਡਾ ਬਹੁਤ ਹੀ ਸ਼ੁਕਰਗੁਜ਼ਾਰ ਹੈਗੇ ਤੁਸੀਂ ਹੁਣ ਆਏ ਹੋ। ਉਮੀਦ ਕਰਦੇ ਹਾਂ ਵੀ ਗਾਂਹ ਵੀ ਅੱਗੇ ਤੋਂ ਵੀ ਕੋਈ ਪ੍ਰੋਗਰਾਮ ਸਪੈਸ਼ਲ ਇੱਦਾਂ ਦਾ ਕੋਈ ਡਿਬੇਟ ਜਾਂ ਡਿਸਕਸ਼ਨ ਵਾਸਤੇ ਆਪਣਾ ਟਾਈਮ ਜ਼ਰੂਰ ਦਿਓਗੇ। ਤਾਂ ਇੱਕ ਵਾਰੀ ਫਿਰ ਸਾਰੇ ਲੋਟਸ ਟੀਵੀ ਦੀ ਸਾਰੀ ਮੈਨੇਜਮੈਂਟ ਔਰ ਡਾਕਟਰ ਮੀਨਾ ਟਾਂਡਾ ਜੀ ਦਾ ਬਹੁਤ ਬਹੁਤ ਧੰਨਵਾਦ ਹੈਗਾ। ਬਹੁਤ ਹੀ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹੈਗੇ ਹਾਂ। ਪਿਆਰੇ ਦਰਸ਼ਕੋ, ਇਸ ਦੇ ਨਾਲ ਹੀ ਇਹ ਪ੍ਰੋਗਰਾਮ ਨੀਅਰਲੀ ਫਿਨਿਸ਼ ਹੈਗਾ, ਤਾਂ ਹੁਣ 12:30 ਆਪਾਂ ਫੁੱਲ ਮੂਨ ਡੇ ਦੀ ਸਰਵਿਸ ਵਿੱਚ ਸ਼ਾਮਿਲ ਹੋਣਾ ਹੈਗਾ। ਤਾਂ 1 ਅਪ੍ਰੈਲ ਨੂੰ ਜਿਹੜਾ ਹੈਗਾ ਆਪਣਾ ਚੈਰਿਟੀ ਸ਼ੋਅ ਹੋਣਾ ਹੈਗਾ, ਅਤੇ 15 ਮਾਰਚ ਦਾ ਪ੍ਰੋਗਰਾਮ ਦੇਖਣਾ ਨਾ ਭੁੱਲਣਾ। 5 ਵਜੇ ਮਾਨਵ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਆਪਾਂ ਮਨਾਉਣਾ ਹੈਗਾ, ਔਰ ਜੋ ਇਲੈਕਸ਼ਨ ਰਿਜ਼ਲਟ ਆਏ ਉਹ 'ਤੇ ਡਿਸਕਸ ਹੋਵੇ। ਤਦ ਤੱਕ ਲਈ ਨਮੋ ਬੁੱਧਾ, ਜੈ ਭੀਮ, ਜੈ ਭੀਮ।